ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੜੀ ਦੇ ਇਸ ਹਿੱਸੇ ਵਿੱਚ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਕੁਝ ਕੁ ਵਿਚਾਰ ਕਰਨ ਦਾ ਯਤਨ ਕਰਾਂਗੇ ਅਤੇ ਉਹਨਾਂ ਦੇ ਜੀਵਨ ਬਾਰੇ ਸਾਨੂੰ ਦੱਸਣ ਦੇ ਲਈ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ ਡਾਕਟਰ ਹਰਜਿੰਦਰ ਸਿੰਘ ਜੀ ਦਲਗੀਰ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਮਹਾਨ ਯੋਗਦਾਨ ਹੈ ਇਸ ਸਿੱਖੀ ਦੀ ਲਹਿਰ ਦੇ ਵਿੱਚ, ਹਾਂਜੀ, ਅਤੇ ਉਹਨਾਂ ਦੇ ਜਨਮ ਅਤੇ ਮਾਤਾ ਪਿਤਾ ਬਾਰੇ ਸਾਨੂੰ ਦੱਸੋ। ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਅਤੇ ਮਾਤਾ ਨਾਨਕੀ ਦੇ ਘਰ ਹੋਇਆ ਸੀ। ਠੀਕ ਹੈ ਜੀ। ਇਹਨਾਂ ਦਾ ਜਨਮ ਅੰਮ੍ਰਿਤਸਰ ਵਿੱਚ ਸ਼ਹਿਰ ਵਿੱਚ ਜਿੱਥੇ ਗੁਰੂ ਦੇ ਮਹਿਲ ਗੁਰਦੁਆਰਾ ਹੈ ਉੱਥੇ ਹੋਇਆ ਸੀ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜਦੋਂ ਆ ਗਏ ਨੇ ਇੱਥੇ ਅਤੇ ਬਾਅਦ 'ਚ ਇੱਥੇ ਹੀ ਰਹੇ ਨੇ, ਹਾਂਜੀ, ਇੱਥੇ ਹੀ ਗੁਰੂ ਅਰਜਨ ਸਾਹਿਬ ਰਹੇ ਆ, ਇੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਰਹੇ ਆ, ਤਾਂ ਉਹਨਾਂ ਦਾ ਜਨਮ ਇੱਥੇ ਹੋਇਆ। ਪਰਿਵਾਰ ਗੁਰੂ ਹਰਗੋਬਿੰਦ ਸਾਹਿਬ ਦਾ ਇੱਥੇ ਸੀ, ਮਾਤਾ ਜੀ ਇੱਥੇ ਸਨ, ਨਾਨਕੀ ਜੀ। ਠੀਕ ਹੈ। ਹਾਲਾਂਕਿ ਗੁਰੂ ਹਰਗੋਬਿੰਦ ਸਾਹਿਬ ਆਪ ਵੱਖ ਵੱਖ ਥਾਵਾਂ 'ਤੇ ਪ੍ਰਚਾਰ ਦੌਰਿਆਂ 'ਤੇ ਜਾਂਦੇ ਹੁੰਦੇ ਸਨ। ਠੀਕ ਹੈ ਜੀ। ਪਰ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਹੋਇਆ ਅਤੇ ਮਾਤਾ ਨਾਨਕੀ ਜੀ ਉਸ ਵੇਲੇ ਅੰਮ੍ਰਿਤਸਰ ਵਿੱਚ ਸਨ। ਠੀਕ ਹੈ ਜੀ। ਇਹ ਕਿਹੜੀ ਤਰੀਕ ਦੀ ਗੱਲ ਆ ਜੀ? ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਬਾਰੇ ਦੋ ਤਾਰੀਖਾਂ ਬੜੀਆਂ ਮੰਨੀਆਂ ਜਾਂਦੀਆਂ ਨੇ। ਹਾਂਜੀ। ਇੱਕ ਤਾਂ ਹੈਗਾ ਜੀ 1 ਅਪ੍ਰੈਲ 1621 ਦੀ। ਠੀਕ ਹੈ। ਦੂਸਰੀ ਹੈ 18 ਅਕਤੂਬਰ 1621 ਦੀ। ਠੀਕ ਹੈ। ਤੋ ਮੇਰੇ ਹਿਸਾਬ 'ਚ 18 ਅਕਤੂਬਰ 1621 ਦੀ ਗੱਲ ਜ਼ਿਆਦਾ ਸਹੀ ਜਾਪਦੀ ਹੈ। ਠੀਕ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਇਹਨਾਂ ਦਾ ਨਾਂ ਤੇਗ ਬਹਾਦਰ ਰੱਖਿਆ ਗਿਆ ਹੈ ਤਾਂ ਉਸ ਤੋਂ ਕੁਛ ਦਿਨ ਪਹਿਲਾਂ ਹੀ ਰੋਹਿਲਾ ਦੀ ਜੰਗ ਹੋ ਕੇ ਹਟੀ ਸੀ। ਠੀਕ ਹੈ। 27 ਸਤੰਬਰ ਅਤੇ 3 ਅਕਤੂਬਰ 1621 ਦੇ ਦਿਨ ਉਹ ਲੜਾਈ ਹੋਈ ਹੈ। ਉਸ ਲੜਾਈ ਵਿੱਚ ਸਿੰਘਾਂ ਦੀ ਫਤਿਹ ਹੋਈ ਹੈ। ਸਿੰਘਾਂ ਨੇ ਤੇਗਾਂ ਚਲਾਈਆਂ ਨੇ, ਸੋ ਉਹਨਾਂ ਤੇਗਾਂ ਚਲਾਉਣ ਦੀ ਉਹਨਾਂ ਦੀ ਬਹਾਦਰੀ ਦੀ ਖੁਸ਼ੀ ਵਿੱਚ ਉਹਨਾਂ ਨੇ ਆਪਣੇ ਬੇਟੇ ਦਾ ਨਾਂ ਤੇਗ ਬਹਾਦਰ ਰੱਖਿਆ। ਸੋ ਜੇ ਕੁਛ ਲੋਕ ਤਿਆਗਮਾਲ ਵੀ ਲਿਖਦੇ ਨੇ ਉਹਨਾਂ ਦਾ ਨਾਂ, ਜਿਹੜਾ ਕਿ ਇੱਕ ਮੁਸਲਿਮ ਸੋਮੇ ਵਿੱਚ ਮਿਲਦਾ ਹੈ, ਜਿਹੜਾ ਸਹੀ ਨਹੀਂ ਹੈ। ਸੋ ਨਾਂ ਉਹਨਾਂ ਦਾ ਸ਼ੁਰੂ ਤੋਂ ਹੀ ਤੇਗ ਬਹਾਦਰ ਸੀ। ਠੀਕ ਹੈ ਜੀ। ਉਂਝ ਵੀ ਤਿਆਗ ਨਾਂ ਦੀ ਗੱਲ ਕੋਈ ਹੈ ਨਹੀਂ ਗੀ ਗੁਰਮਤ ਦੇ ਵਿੱਚ। ਹਾਂਜੀ, ਬਿਲਕੁਲ। ਇਹ ਬਾਅਦ ਵਿੱਚ ਜਿਹੜੇ ਨਿਰਮਲੇ ਜਾਂ ਉਦਾਸੀ ਇਹ ਲਿਖਾਰੀ ਨੇ, ਇਹਨਾਂ ਦੀਆਂ ਇਹ ਹਰਕਤਾਂ ਹੋ ਸਕਦੀਆਂ ਨੇ, ਜਾਂ ਫਿਰ ਜਿਹਨਾਂ ਨੂੰ ਸਿੱਖੀ ਦੀ ਸਮਝ ਨਹੀਂ ਹੈ ਉਹ ਇਸ ਤਰ੍ਹਾਂ ਦੀਆਂ ਗੱਲਾਂ ਲਿਖ ਜਾਂਦੇ ਹਨ। ਠੀਕ ਹੈ ਜੀ। ਜਨਮ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਜੰਗ ਦੇ ਵਿੱਚ ਹਿੱਸਾ ਲਿਆ ਸੀ ਤਾਂ ਉਹਨਾਂ ਦਾ ਨਾਂ ਪਿਆ ਇਸ ਤਰ੍ਹਾਂ, ਪਰ ਮੇਰਾ ਖਿਆਲ ਆ ਵੀ ਜੰਗ ਦੇ ਵਿੱਚ ਹਿੱਸਾ ਤਾਂ ਉਹਨਾਂ ਨੇ ਲਿਆ ਵਾ ਅਤੇ ਨਾਂ ਉਹਨਾਂ ਦਾ ਪਹਿਲਾਂ ਹੀ ਇਹ ਸੀ। ਬਿਲਕੁਲ ਠੀਕ ਹੈ ਗੱਲ ਤੁਹਾਡੀ। ਨਾਂ 'ਤੇ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਵੀ 1621 ਦੀ ਜੰਗ ਜਿੱਤਣ ਤੋਂ ਬਾਅਦ ਉਹ ਤੇਗਾਂ ਚਲਾਉਣ ਦੀ ਬਹਾਦਰੀ ਦੀ, ਸਿੰਘਾਂ ਦੀ ਬਹਾਦਰੀ, ਸਿੱਖਾਂ ਕਿਉਂਕਿ ਸਿੱਖ ਪਰਿਵਾਰ ਦਾ ਹਿੱਸਾ ਹੁੰਦੇ ਸਨ, ਉਹਨਾਂ ਦੀ ਬਹਾਦਰੀ ਨੂੰ ਸ਼ਰਧਾਂਜਲੀ ਵਜੋਂ ਉਸ ਯਾਦਗਾਰ ਉਸ ਘਟਨਾ ਦੀ ਯਾਦ ਨੂੰ ਰੱਖਣ ਵਾਸਤੇ ਇਹਨਾਂ ਦਾ ਨਾਂ ਤੇਗ ਬਹਾਦਰ ਰੱਖਿਆ। ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਜੰਗਾਂ ਵਿੱਚ ਹਿੱਸਾ ਲਿਆ ਹੈ। ਹਾਂਜੀ। ਦੇਖੋ ਸਾਡੇ ਕੋਲ ਸਿੱਧਾ ਜਿਹੜਾ ਹਵਾਲਾ ਹੁੰਦਾ ਹੈ ਕਿ ਜਦੋਂ ਕਰਤਾਰਪੁਰ ਵਿੱਚ ਲੜਾਈ ਹੋਈ ਹੈ ਅਤੇ ਗੁਰੂ ਤੇਗ ਬਹਾਦਰ ਸਾਹਿਬ ਉਸ ਲੜਾਈ ਵਿੱਚ ਸ਼ਾਮਿਲ ਸਨ। ਠੀਕ ਹੈ। ਮੇਰਾ ਅੰਦਾਜ਼ਾ ਹੈ ਕਿਉਂਕਿ ਜਦੋਂ ਗੁਰੂ ਸਾਹਿਬ ਮਹਿਰਾਜ ਗਏ ਆ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਿਰਾਜ ਵੀ ਗਏ ਆ। ਠੀਕ ਹੈ। ਹੋ ਸਕਦਾ ਉਸ ਲੜਾਈ ਵਿੱਚ ਵੀ ਹਿੱਸਾ ਲਿਆ ਹੋਵੇ। ਹਾਂਜੀ। ਕੁਝ ਵੀ ਹੋਇਆ, ਘੱਟੋ ਘੱਟ ਇੱਕ ਲੜਾਈ ਵਿੱਚ ਉਹਨਾਂ ਨੇ ਹਿੱਸਾ ਜ਼ਰੂਰ ਲਿਆ ਹੈ। ਠੀਕ ਹੈ। ਗੁਰੂ ਤੇਗ ਬਹਾਦਰ ਸਾਹਿਬ ਖੁਦ ਵੀ ਜਿਹੜੇ ਸ਼ਸਤਰ ਵਿੱਦਿਆ ਦੇ ਅਤੇ ਸਿੱਖ ਫਿਲੋਸਫੀ ਦੇ ਬੜੇ ਸ਼ੁਰੂ ਤੋਂ ਹੀ ਬੜੇ ਸ਼ੌਕੀਨ ਸਨ ਸ਼ਸਤਰ ਵਿੱਦਿਆ ਲੈਣ ਦੇ, ਪੜ੍ਹਨ ਦੇ, ਤੋ ਇਸ ਕਰਕੇ ਇਹ ਗੱਲਾਂ ਵਿੱਚ ਉਹ ਦੋਨੇ ਪੱਖਾਂ ਤੋਂ ਮਾਹਿਰ ਸਨ। ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਜਿਹੜਾ ਉਹ ਉਸ ਤੋਂ ਲੈ ਕੇ 1621 ਤੋਂ ਲੈ ਕੇ 1634 ਤੱਕ ਉਹ ਜਾਂ ਅੰਮ੍ਰਿਤਸਰ ਵਿੱਚ ਰਹੇ ਆ ਅਤੇ ਜਾਂ ਫਿਰ ਕਰਤਾਰਪੁਰ ਵਿੱਚ ਰਹੇ ਆ। ਅਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਸਾਹਿਬ ਚਲੇ ਗਏ ਨੇ, ਹਾਂਜੀ, ਅਤੇ ਗੁਰੂ ਹਰਗੋਬਿੰਦ ਸਾਹਿਬ ਕੁਛ ਚਿਰ ਉਹਨਾਂ ਦੇ ਨਾਲ ਕੀਰਤਪੁਰ ਵੀ ਰਹੇ ਆ। ਠੀਕ ਹੈ। ਪਰ ਬਾਅਦ ਵਿੱਚ ਮਾਤਾ ਨਾਨਕੀ ਆਪਣੀ ਮਾਤਾ ਦੇ ਨਾਲ ਆਪਣੇ ਨਾਨਕੇ ਬਕਾਲੇ ਵਿੱਚ ਚਲੇ ਗਏ, ਜਿਹਨੂੰ ਅੱਜ ਕੱਲ੍ਹ ਬਾਬਾ ਬਕਾਲਾ ਕਹਿੰਦੇ ਆ। ਅਤੇ ਬਕਾਲੇ ਵਿੱਚ ਜਾ ਕੇ ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਪੂਰਾ ਰੋਲ ਅਦਾ ਕੀਤਾ ਹੈ। ਠੀਕ ਹੈ ਜੀ। ਤੋ ਇਹ ਕਿਉਂਕਿ ਮਾਝੇ ਦਾ ਸੈਂਟਰ ਬਿਲਕੁਲ ਖਾਲੀ ਹੋ ਗਿਆ ਸੀ, ਹਾਂਜੀ, ਬਿਆਸ ਦਰਿਆ ਤੋਂ ਪਰਲੇ ਪਾਸੇ ਮੀਨੀਆਂ ਨੇ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀਗਾ, ਹਾਂਜੀ, ਤੋ ਇਸ ਹਾਲਤ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਉਸ ਇਲਾਕੇ ਵਿੱਚ ਪ੍ਰਚਾਰ ਕਰਦੇ ਰਹੇ ਸਨ। ਠੀਕ ਹੈ ਜੀ। ਇਸ ਤਰ੍ਹਾਂ ਜੋ ਬਕਾਲੇ ਜਾ ਕੇ ਭੋਰੇ ਵਿੱਚ ਬੈਠਣ ਦੀ ਗੱਲ ਆ ਉਹ ਨਹੀਂ ਸਹੀ, ਉਸ ਸਮੇਂ ਪ੍ਰਚਾਰ ਕਰਦੇ ਰਹੇ। ਬਿਲਕੁਲ। ਇੰਨਾ ਹੀ ਨਹੀਂ ਕਿ ਉਸ ਵੇਲੇ ਪ੍ਰਚਾਰ ਕੀਤਾ, ਖਾਲੀ ਮਾਝੇ 'ਚ ਹੀ ਨਹੀਂ ਪ੍ਰਚਾਰ ਕੀਤਾ, ਹਰ ਪਾਸੇ ਜਾਂਦੇ ਸਨ। ਇੱਕ ਵਾਰੀ 1656 ਦੀ ਗੱਲ ਹੈ, ਹਾਂਜੀ, ਇਹ ਗੱਲ ਜੂਨ 1656 ਦੀ ਹੈ।
ਠੀਕ ਹੈ। ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਿਰਾਏ ਸਾਹਿਬ ਜਿਹੜੇ ਕਿ ਸੱਤਵੇਂ ਗੁਰੂ ਸਨ, ਹਾਂਜੀ, ਕੀਰਤਪੁਰ ਸਾਹਿਬ ਮਿਲਣ ਉਹਨਾਂ ਨੂੰ ਆਏ ਆ। ਉਸ ਵੇਲੇ ਸੰਗਤ ਜਿਹੜੀ ਅਸਾਮ, ਬੰਗਾਲ, ਬਿਹਾਰ, ਯੂਪੀ 'ਚੋਂ ਆਈ ਹੋਈ ਸੀ। ਠੀਕ ਹੈ। ਉਹਨਾਂ ਨੇ ਗੁਰੂ ਹਰਿ ਸਾਹਿਬ ਨੂੰ ਕਿਹਾ ਵੀ ਤੁਸੀਂ ਸੰਗਤ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਅਤੇ ਤੁਸੀਂ ਉਸ ਪਾਸੇ ਵੱਲ ਚੱਲੋ ਪ੍ਰਚਾਰ ਕਰਨ ਵਾਸਤੇ। ਤੋ ਉਹਨਾਂ ਨੇ ਕਿਹਾ ਵੀ ਮੈਂ ਤਾਂ, ਕਿਉਂਕਿ ਬਾਕੀ ਸੰਗਤ ਨਾਲ ਵੀ ਪ੍ਰੋਗਰਾਮ ਬਣਾਏ ਹੋਏ ਨੇ ਬਾਕੀ ਪਾਸੇ, ਜੇ ਤੁਸੀਂ ਪਹਿਲਾਂ ਕਹਿੰਦੇ ਤਾਂ ਮੈਂ ਤੁਹਾਡੇ ਵੱਲ ਦਾ ਪ੍ਰੋਗਰਾਮ ਬਣਾ ਲੈਂਦਾ, ਅਗਲੇ ਸਾਲ ਜਾ ਸਕਾਂਗਾ। ਕਿਉਂਕਿ ਉਹਨਾਂ ਦਿਨਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਪਹੁੰਚੇ ਹੋਏ ਸਨ। ਹਾਂਜੀ। ਤੋ ਗੁਰੂ ਹਰਿਰਾਏ ਸਾਹਿਬ ਨੇ ਕਿਹਾ ਵੀ ਗੁਰੂ ਤੇਗ ਬਹਾਦਰ ਸਾਹਿਬ ਵੀ ਸਿੱਖ ਫਲਸਫੇ, ਗੁਰਬਾਣੀ, ਸਾਰਾ ਕੁਛ ਤੋਂ, ਗੁਰੂ ਨਾਨਕ ਦੇ ਧਰਮ ਤੋਂ ਬਹੁਤ ਚੰਗੀ ਤਰ੍ਹਾਂ ਵਾਕਫ ਨੇ, ਮਾਹਿਰ ਨੇ ਇਹਨਾਂ ਚੀਜ਼ਾਂ ਦੇ, ਅਤੇ ਜੇ ਇਹ ਤੁਹਾਡੀ ਬੇਨਤੀ ਮੰਨ ਲੈਣ ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਲਓ। ਤੋ ਗੁਰੂ ਤੇਗ ਬਹਾਦਰ ਸਾਹਿਬ ਨਾਲ ਗੱਲ ਕੀਤੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਨਾਲ 8 ਅਤੇ 9 ਜੂਨ ਦੀ ਸ਼ਾਮ ਨੂੰ ਉੱਥੋਂ ਚੱਲ ਪਏ ਨੇ, 8-9 ਜੂਨ 1656। ਠੀਕ ਹੈ। ਤੋ ਇਸ ਤੋਂ ਬਾਅਦ 1664 ਤੱਕ, ਮਾਰਚ 1664 ਤੱਕ ਗੁਰੂ ਤੇਗ ਬਹਾਦਰ ਸਾਹਿਬ ਯੂਪੀ, ਬਿਹਾਰ, ਬੰਗਾਲ ਅਤੇ ਅਸਾਮ ਇਸ ਇਲਾਕੇ ਵਿੱਚ ਪੂਰਬ ਵਾਲੇ ਪਾਸੇ ਨੂੰ ਸਾਰੇ 7.5 ਸਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਹੈ। ਤੁਸੀਂ ਦੇਖੋ ਵੀ ਜਿੰਨਾ ਸਿੱਖੀ ਦਾ ਪ੍ਰਚਾਰ ਇਸ ਇਲਾਕੇ 'ਚ ਇਸ ਪ੍ਰਸਾਰ ਹੋਇਆ, ਉਹ ਗੁਰੂ ਨਾਨਕ ਸਾਹਿਬ ਤੋਂ ਬਾਅਦ ਪਹਿਲੀ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ ਹੈ। ਠੀਕ ਹੈ। ਗੁਰੂ ਨਾਨਕ ਸਾਹਿਬ ਵੇਲੇ ਦੀਆਂ ਜਿਹੜੀਆਂ ਸੰਗਤਾਂ ਕਾਇਮ ਸਨ, ਜਿੱਥੇ ਜਿੱਥੇ ਧਰਮਸ਼ਾਲਾ ਕਾਇਮ ਸਨ, ਉਸ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਹੋਰ ਧਰਮਸ਼ਾਲਾਵਾਂ ਕਾਇਮ ਕੀਤੀਆਂ, ਔਰ ਚਾਈਨਾ ਦੀ ਬਾਰਡਰ ਤੱਕ, ਦੂਜੇ ਪਾਸੇ ਬਰਮਾ ਦੀ ਬਾਰਡਰ ਤੱਕ ਗੁਰੂ ਤੇਗ ਬਹਾਦਰ ਸਾਹਿਬ, ਰੰਗਾਮਾਟੀ ਜ਼ਿਲ੍ਹੇ ਉਸ ਇਲਾਕੇ ਤੱਕ, ਸ਼ਿਵ ਸਾਗਰ ਤੱਕ, ਇਹ ਸਾਰੇ ਇਲਾਕੇ 'ਚ ਗੁਰੂ ਤੇਗ ਬਹਾਦਰ ਸਾਹਿਬ ਜਾ ਕੇ ਸਿੱਖ ਧਰਮ ਦਾ ਪ੍ਰਚਾਰ ਕਰਦੇ ਰਹੇ ਹਨ। ਜਿਹੜੀ ਭੋਰੇ ਵਾਲੀ ਗੱਲ ਹੈ, ਜਿਨ੍ਹਾਂ ਨੂੰ ਅਸਾਮ ਦੇ ਅਤੇ ਬੰਗਾਲ ਬਿਹਾਰ ਦੇ ਦੌਰੇ ਦਾ ਨਹੀਂ ਸੀ ਪਤਾ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਸਮੇਂ ਨੂੰ ਸਾਰੇ ਨੂੰ ਭੋਰੇ ਵਿੱਚ ਤਪੱਸਿਆ ਕਰਨ ਦੀ ਗਲਤੀ ਜਿਹੜੀ ਹੈ ਕਰਕੇ ਅਤੇ ਪੇਸ਼ ਕਰ ਦਿੱਤਾ ਹੈ। ਠੀਕ ਹੈ ਜੀ। ਇਹ ਤੁਸੀਂ ਗੱਲ ਕੀਤੀ ਸੀ, ਉਹ ਪੂਰਬ ਦੇ ਦੌਰੇ ਤੋਂ ਵਾਪਸ ਆਉਂਦਿਆਂ ਹੋਇਆਂ ਹੀ ਦਿੱਲੀ ਵੀ ਹੋ ਕੇ ਆਏ 8ਵੇਂ ਪਾਤਸ਼ਾਹ ਕੋਲ। ਬਿਲਕੁਲ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਾਰਚ ਦੇ ਤੀਜੇ ਹਫ਼ਤੇ ਦਿੱਲੀ ਪਹੁੰਚੇ ਨੇ ਔਰੰਗਜ਼ੇਬ ਦੇ ਸੱਦੇ 'ਤੇ, ਹਾਂਜੀ ਹਾਂਜੀ, ਤੋ 1664 ਦੀ ਮਾਰਚ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜਨਵਰੀ ਫਰਵਰੀ 'ਚੋਂ ਵਾਪਸੀ ਦਾ ਦੌਰਾ ਉਹਨਾਂ ਨੇ ਸ਼ੁਰੂ ਕਰ ਲਿਆ ਸੀਗਾ। ਹਾਂਜੀ। ਤੋ 1664 ਦੀ ਮਾਰਚ ਦੇ ਤੀਜੇ ਹਫ਼ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਉੱਥੇ ਪਹੁੰਚੇ ਹਨ, ਅਤੇ ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਔਰੰਗਜ਼ੇਬ ਨੂੰ ਮਿਲਣ ਆਏ ਹੋਏ ਸਨ, ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ 2 ਦਿਨ ਉਹਨਾਂ ਨਾਲ ਵੀ ਬੈਠਕ ਕੀਤੀ ਹੈ। ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਗੱਲਾਂ ਵਿੱਚ ਉਹਨੂੰ ਕਿਹਾ ਸੀ ਵੀ ਮੰਨ ਲਓ ਕਿ ਮੈਨੂੰ ਅਕਾਲ ਪੁਰਖ ਦਾ ਬੁਲਾਵਾ ਆ ਜਾਵੇ ਅਤੇ ਤੁਸੀਂ ਗੁਰਗੱਦੀ ਸਾਂਭਣ ਲਈ ਤਿਆਰ ਰਿਹਾ ਜੇ, ਤੋ ਇਸ਼ਾਰਾ ਕਰ ਗਏ ਸਨ। ਅਤੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਸਮਾਇਆ ਅਤੇ ਨਾਲ ਉਹ ਐਲਾਨੀਆਂ ਵੀ ਕਹਿ ਗਏ ਸਨ ਕਿ ਬਾਬੇ ਬਕਾਲੇ, ਜਿਹੜੇ ਬਕਾਲੇ ਵਿੱਚ ਹਨ, ਬਾਬੇ ਬਕਾਲੇ। ਠੀਕ ਹੈ ਜੀ। ਇਸ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਇਸ ਲਫ਼ਜ਼ ਆਖਣ ਤੋਂ ਬਾਅਦ ਬਕਾਲੇ ਨਗਰ ਦਾ ਨਾਂ ਵੀ ਬਾਬਾ ਬਕਾਲਾ ਬਣ ਗਿਆ। ਸੋ ਉਹਨਾਂ ਦੇ ਆਖਰੀ ਬੋਲ ਜਿਹੜੇ ਸਨ, ਉਹਨਾਂ ਨੇ ਇੱਕ ਸ਼ਹਿਰ ਨੂੰ ਨਵਾਂ ਨਾਂ, ਨਵੀਂ ਦਿੱਖ ਅਤੇ ਨਵੀਂ ਹਿਸਟਰੀ ਦੇ ਦਿੱਤੀ। ਬਿਲਕੁਲ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਰੀਰ ਤਿਆਗ ਗਏ, ਉਸ ਤੋਂ ਬਾਅਦ ਇਹਨਾਂ ਨੇ ਗੁਰਗੱਦੀ ਦੀ ਸੇਵਾ ਸੰਭਾਲੀ। ਉਹ ਗੁਰਗੱਦੀ ਜਦੋਂ ਸੰਭਾਲੀ ਇਹਨਾਂ ਨੇ, ਕਿਹੜੀ ਜਗ੍ਹਾ ਸੰਭਾਲੀ, ਕਦੋਂ ਸੰਭਾਲੀ ਇਹਨਾਂ ਨੇ? ਇਸ ਤਰ੍ਹਾਂ ਵੀ 30 ਮਾਰਚ 1664 ਦੇ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਸਮਾਏ ਨੇ। ਹਾਂਜੀ। ਉਹਨਾਂ ਦਾ ਸੰਸਕਾਰ ਦਿੱਲੀ ਵਿੱਚ ਹੀ ਕਰ ਦਿੱਤਾ ਗਿਆ। ਠੀਕ ਹੈ। ਅਤੇ ਸੰਸਕਾਰ ਕਰਨ ਤੋਂ ਬਾਅਦ ਜਿਹੜਾ ਉਹਨਾਂ ਦਾ ਅੰਗੀਠਾ ਹੈ, ਜਮੁਨਾ ਦਰਿਆ ਦੇ ਕੰਢੇ 'ਤੇ, ਕਿਉਂਕਿ ਸੰਸਕਾਰ ਕੀਤਾ ਸੀਗਾ ਉੱਥੇ ਹੀ, ਉਹਨਾਂ ਦਾ ਭੋਗਲ ਦਾ ਇਲਾਕਾ ਉਹਨੂੰ ਕਹਿੰਦੇ ਆ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਸੀ। ਇਸ ਤੋਂ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਤਾਂ ਜਾ ਚੁੱਕੇ ਸਨ। ਹਾਂਜੀ। ਉਸ ਵੇਲੇ ਤੱਕ ਬਕਾਲੇ ਪਹੁੰਚ ਚੁੱਕੇ ਸਨ, ਆਪਣੀ ਸਿਸਟਰ ਨੂੰ, ਬੀਬੀ ਵੀਰੋ ਨੂੰ ਮੱਲਾ ਵਿੱਚ ਮਿਲਣ ਤੋਂ ਬਾਅਦ ਉਹ ਸੁਲਤਾਨਪੁਰ ਅਤੇ ਬਕਾਲਾ ਪਹੁੰਚ ਚੁੱਕੇ ਸਨ। ਤੋ ਬਕਾਲੇ ਪਹੁੰਚਣ ਤੋਂ ਬਾਅਦ ਇੱਧਰੋਂ ਮਾਤਾ ਸੁਲੱਖਣੀ ਅਤੇ ਮਾਤਾ ਬੱਸੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸੰਸਕਾਰ ਤੋਂ ਬਾਅਦ ਚੱਲੇ ਆ। ਪਹਿਲਾਂ ਉਹ ਕੀਰਤਪੁਰ ਆਏ ਨੇ, ਅਤੇ ਇਸ ਤੋਂ ਬਾਅਦ ਭਾਈ ਮਨੀ ਸਿੰਘ ਅਤੇ ਹੋਰ ਸਾਰੇ ਜਿਹੜੇ ਦੁਆਰਕਾਦਾਸ ਜਿਹੜਾ ਗੁਰੂ ਘਰ ਦਾ ਪ੍ਰਚਾਰਕ ਸੀ, ਅਤੇ ਕਿੰਨੇ ਹੀ ਬੰਦੇ ਜਿਹੜੇ ਨੇ ਉਹ ਸਾਰੇ ਜਿਹੇ ਬਕਾਲੇ ਗਏ ਆ। ਹਾਂਜੀ। 11 ਅਗਸਤ 1664 ਦੇ ਦਿਨ ਉਹ ਬਕਾਲੇ ਪੁੱਜੇ ਨੇ। ਠੀਕ ਹੈ। ਬਕਾਲੇ ਪੁੱਜ ਕੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਗੱਦੀ ਸੌਂਪਣ ਦੀ ਅਰਦਾਸ ਕੀਤੀ ਹੈ ਵੀ ਹੁਣ ਤੁਸੀਂ ਆਪਣੀ ਜਿਹੜੀ ਹੈ ਸੇਵਾ ਕਰਨੀ ਸ਼ੁਰੂ ਕਰ ਦਿਓ। ਗੁਰਗੱਦੀ ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਸੌਂਪ ਹੀ ਗਏ ਸਨ, 30 ਮਾਰਚ ਨੂੰ ਹੀ ਦੇ ਗਏ ਸਨ, 25 ਮਾਰਚ ਨੂੰ ਵੀ ਇਸ਼ਾਰਾ ਕਰ ਚੁੱਕੇ ਸਨ। ਤੋ ਉਹਨਾਂ ਨੇ 11 ਅਗਸਤ ਦੇ ਦਿਨ ਗੁਰਗੱਦੀ ਦੀ ਸੇਵਾ ਸੰਭਾਲੀ ਹੈ, ਔਰ ਇਸ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜਾ ਜਿਸ ਤਰ੍ਹਾਂ ਧਰਮ ਪ੍ਰਚਾਰ ਦੇ ਦੌਰੇ ਆ ਉਹਨਾਂ ਦੇ ਵਾਸਤੇ ਪਲਾਨਿੰਗ ਸ਼ੁਰੂ ਕੀਤੀ ਹੈ। ਠੀਕ ਹੈ ਜੀ। ਅਤੇ ਜਿਹੜਾ ਇਹ ਕਿਹਾ ਜਾਂਦਾ ਕਿ ਉੱਥੇ 22 ਮੰਜੀਆਂ ਲੱਗੀਆਂ ਹੋਈਆਂ ਸੀ ਅਤੇ ਉਹਨਾਂ ਨੂੰ ਪ੍ਰਗਟ ਕੀਤਾ ਮੱਖਣ ਸ਼ਾਹ ਲਵਾਣੇ ਨੇ, ਉਹ ਕੀ ਇਤਿਹਾਸ ਹੈ ਜੀ? ਉਹ ਇਸ ਤਰ੍ਹਾਂ
ਜਿਸ ਤਰ੍ਹਾਂ ਜਾਦੂ ਕਹਾਣੀਆਂ ਬਣਾਉਂਦੇ ਨੇ ਲੋਕ ਇਸ ਤਰ੍ਹਾਂ ਦੀਆਂ ਸਿੱਖੀ 'ਚ, ਜਿਸ ਤਰ੍ਹਾਂ ਹਰ ਗੁਰੂ ਦੀਆਂ ਬਣਾਈਆਂ। ਗੁਰੂ ਤੇਗ ਬਹਾਦਰ ਸਾਹਿਬ ਦੀ ਵੀ ਬਣਾ ਲਈ ਵੀ ਕਿ ਮੱਖਣ ਸ਼ਾਹ ਲਵਾਣੇ ਦਾ ਬੇੜਾ ਡੋਲਣ ਲੱਗਾ ਸੀ ਅਤੇ ਉਹਨੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਮੇਰਾ ਬੇੜਾ ਪਾਰ ਕਰਨ ਅਤੇ ਮੈਂ 100 ਮੋਹਰਾਂ ਚੜ੍ਹਾਵਾਂਗਾ। ਅਤੇ ਕਈ ਕਈ ਥਾਂ 500 ਮੋਹਰਾਂ ਵੀ ਲਿਖੀਆਂ ਹੋਈਆਂ ਨੇ। ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਮੋਢਾ ਅੱਗੇ ਕੀਤਾ ਅਤੇ ਮੋਢੇ 'ਤੇ ਜ਼ਖਮ ਹੋ ਗਿਆ। ਇਹੋ ਜਿਹੀਆਂ ਜਾਦੂਈ ਕਹਾਣੀਆਂ ਜਿਹੜੀਆਂ ਨੇ, ਪਰੀ ਕਹਾਣੀਆਂ ਦੁਨੀਆ ਭਰ ਦੇ ਲਿਟਰੇਚਰ ਵਿੱਚ ਮਿਲਦੀਆਂ ਨੇ। ਹਕੀਕਤ ਇਹ ਹੈ ਕਿ ਭਾਈ ਮੱਖਣ ਸ਼ਾਹ ਲੁਬਾਣਾ ਦਾ ਪਰਿਵਾਰ ਸਿੱਖੀ ਨਾਲ ਗੁਰੂ ਅਰਜਨ ਸਾਹਿਬ ਤੋਂ ਜੁੜਿਆ ਹੋਇਆ ਸੀ। ਬਿਲਕੁਲ, ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਵਿੱਚ ਵੀ ਇਸ ਪਰਿਵਾਰ 'ਚੋਂ ਲੋਕ ਸ਼ਾਮਿਲ ਸਨ। ਜਦੋਂ ਗੁਰੂ ਹਰਰਾਏ ਸਾਹਿਬ 1661 ਵਿੱਚ ਸਿਆਲਕੋਟ ਤੋਂ ਕਸ਼ਮੀਰ ਗਏ ਨੇ ਅਤੇ ਭਾਈ ਮੱਖਣ ਸ਼ਾਹ ਲੁਬਾਣਾ ਦੇ ਨਾਲ ਗਏ ਸਨ। ਇਹਨਾਂ ਦੇ ਘਰ ਮੋਟਾ ਟਾਂਡਾ, ਟਾਂਡਾ ਲੁਬਾਣਾ ਵਿੱਚ ਠਹਿਰੇ ਸਨ, ਜਿੱਥੇ ਭਾਈ ਮੱਖਣ ਸ਼ਾਹ ਦੇ ਪਿਤਾ ਭਾਈ ਦਾਸ ਸਾਹਿਬ ਦਾ ਸੰਸਕਾਰ ਜਦੋਂ ਹੋਇਆ ਤਾਂ ਗੁਰੂ ਸਾਹਿਬ ਨੇ ਆਪਣੇ ਹੱਥੀਂ ਕੀਤਾ। ਬਿਲਕੁਲ, ਤੋ ਮੱਖਣ ਸ਼ਾਹ ਲੁਬਾਣਾ ਵਾਸਤੇ ਕੋਈ ਨਵੀਂ ਚੀਜ਼ ਨਹੀਂ ਸੀ, ਪਰ ਇੱਕ ਗੱਲ ਹੋਰ ਸੀ ਕਿ ਮੱਖਣ ਸ਼ਾਹ ਲੁਬਾਣਾ ਬੜਾ ਵੱਡਾ ਵਪਾਰੀ ਸੀ। ਹਾਂਜੀ, ਲੁਬਾਣਾ ਜਿਹੜਾ ਹੈ ਪਰਿਵਾਰ ਹਰ ਸਾਲ ਗੁਰੂ ਸਾਹਿਬ ਨੂੰ 100 ਮੋਹਰਾਂ ਭੇਟ ਕਰਿਆ ਕਰਦਾ ਸੀ, ਦਸਵੰਦ ਕਹਿ ਲਗੇ। ਹਾਂਜੀ, ਗੁਰੂ ਹਰਰਾਏ ਸਾਹਿਬ ਨੂੰ ਵੀ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਵੀ ਕਰਦਾ ਹੁੰਦਾ ਸੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਇਹ ਪਤਾ ਸੀ। ਹਾਂਜੀ, ਅਤੇ ਉਹਨਾਂ ਦਾ ਆਪਣਾ ਦਸਵੰਦ ਜਿਹੜਾ ਉਹਨਾਂ ਨੇ ਕੱਢਣਾ ਸੀ, ਉਹ ਦਸਵੰਦ ਆਪਣਾ ਨਾਲ ਲੈ ਕੇ ਇਸ ਵਾਰ ਫਿਰ ਆਏ ਹੋਏ ਸਨ। ਜਦੋਂ ਬਕਾਲੇ ਪਹੁੰਚੇ ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਵੀ ਗੁਰਗੱਦੀ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਕੋਲ ਹੈ ਅਤੇ ਉਹ ਬਕਾਲੇ ਰਹਿੰਦੇ ਨੇ। ਹਾਂਜੀ, ਅਤੇ ਜਦੋਂ ਮੱਖਣ ਸ਼ਾਹ ਲੁਬਾਣਾ ਅਤੇ ਉਹਨਾਂ ਦੀ ਕਾਰਵਾਰੀ ਸੁਲਝਾਈ ਅਤੇ ਉਹਨਾਂ ਦੇ ਬੱਚੇ ਉੱਥੇ ਪਹੁੰਚੇ ਨੇ ਬਕਾਲੇ, ਅਤੇ ਉਹਨਾਂ ਨੂੰ ਧੀਰਮੱਲ ਦੇ ਸਾਥੀਆਂ ਨੇ ਘੇਰ ਲਿਆ। ਠੀਕ ਹੈ, 22 ਮੰਜੀਆਂ ਤਾਂ ਇਸ ਤਰ੍ਹਾਂ ਕਹਿ ਛੱਡਦੇ ਨੇ ਬਈ ਗਿਣਤੀ ਕੋਈ 22 ਨਹੀਂ, 22 ਇਸ ਤਰ੍ਹਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉੱਥੇ ਡੇਰਾ ਲਾ ਕੇ ਬੈਠੇ ਹੋਏ ਸਨ, ਜਿਹਨਾਂ 'ਚੋਂ ਸਭ ਤੋਂ ਵੱਡਾ ਡੇਰਾ ਧੀਰਮੱਲ ਦਾ। ਧੀਰਮੱਲ ਤੋ ਧੀਰਮੱਲ ਦੇ ਸਾਥੀ ਜਿਹੜੇ ਸਨ, ਉਹਦੇ ਜਿਹੜੇ ਚੇਲੇ ਸਨ, ਉਹਨਾਂ ਨੇ ਮੱਖਣ ਸ਼ਾਹ ਲੁਬਾਣਾ ਨੂੰ ਪਛਾਣ ਲਿਆ ਅਤੇ ਘੇਰ ਕੇ ਉਹਦੇ ਕੋਲ ਲੈ ਗਏ। ਅੱਛਾ, ਕਿਉਂਕਿ ਮੱਖਣ ਸ਼ਾਹ ਲੁਬਾਣਾ ਨੇ ਉਹਨਾਂ ਨੂੰ ਪੁੱਛਿਆ ਵੀ ਗੁਰੂ ਸਾਹਿਬ ਕਿੱਥੇ ਨੇ। ਹਾਂਜੀ, ਅਤੇ ਉਹ ਗੁਰੂ ਸਾਹਿਬ ਦੇ ਨਾਂ 'ਤੇ ਉਹ ਆਪਣੇ ਗੁਰੂ ਕੋਲ ਲੈ ਗਏ। ਬਿਲਕੁਲ, ਧੀਰਮੱਲ ਕੋਲ ਲੈ ਗਏ। ਅਤੇ ਜਿਸ ਤਰ੍ਹਾਂ ਹੁੰਦੀ ਹੈ ਵੀ ਮੱਖਣ ਸ਼ਾਹ ਲੁਬਾਣਾ ਨੇ ਧੀਰਮੱਲ ਨੂੰ ਭੇਟ ਕੀਤੀਆਂ 2 ਮੋਹਰਾਂ, ਅਤੇ ਪਰ ਉਹਨੇ ਅੱਗੋਂ ਕੋਈ ਗੱਲ ਨਾ ਕੀਤੀ। ਜੇ ਉਹਨੂੰ ਸੱਚੀ ਮੁੱਚੀ ਪਤਾ ਹੁੰਦਾ ਵੀ ਇਹ 100 ਮੋਹਰ ਹਰ ਵਾਰੀ ਲੈ ਕੇ ਆਉਂਦੇ ਆ ਅਤੇ ਉਹ ਜ਼ਿਕਰ ਕਰਦਾ ਕੋਈ ਇਸ ਤਰ੍ਹਾਂ ਦਾ, ਉਹਨੇ ਮੋਹਰਾਂ ਚੁੱਕ ਕੇ ਜੇਬ 'ਚ ਪਾ ਲਈਆਂ, ਅਤੇ ਮੱਖਣ ਸ਼ਾਹ ਲੁਬਾਣਾ ਨੇ ਸਮਝ ਲਿਆ ਵੀ ਇਹਨੂੰ ਸਿੱਖੀ ਦਾ ਕੋਈ ਪਤਾ ਨਹੀਂ, ਇਹ ਝੂਠਾ ਕੋਈ ਸ਼ਖਸ ਹੈ। ਫਿਰ ਉਹ ਕਹਿਣ ਲੱਗਾ ਮੱਖਣ ਸ਼ਾਹ ਲੁਬਾਣਾ ਵੀ ਇਹ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ, ਤਾਂ ਉਹ ਕਹਿਣ ਲੱਗੇ ਨਹੀਂ ਜੀ ਇਹ ਗੁਰੂ ਧੀਰਮੱਲ ਨੇ। ਉਸੇ ਵੇਲੇ ਫਿਰ ਮੱਖਣ ਸ਼ਾਹ ਲੁਬਾਣਾ ਉੱਥੋਂ ਤੁਰ ਪਿਆ ਅਤੇ ਹੌਲੀ ਹੌਲੀ ਉਹਨੂੰ ਪਤਾ ਲੱਗ ਗਿਆ, ਇੱਧਰ ਆਲੇ ਦੁਆਲੇ ਪੁੱਛਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਹ ਜਿਸ ਬਿਲਡਿੰਗ ਵਿੱਚ ਰਹਿੰਦੇ ਨੇ ਉੱਥੇ ਪਹੁੰਚ ਗਿਆ। ਅਤੇ ਕਿਉਂਕਿ ਜਿਹੜੀ ਭੋਰੇ ਦੀ ਗੱਲ ਹੈ, ਗੁਰੂ ਤੇਗ ਬਹਾਦਰ ਸਾਹਿਬ ਉੱਥੇ ਬੈਠੇ ਸਨ, ਭੋਰਾ ਤਾਂ ਹਰ ਘਰ ਵਿੱਚ ਹੁੰਦੇ ਸਨ, ਜਦੋਂ ਗਰਮੀਆਂ 'ਚ ਭੋਰਾ ਜਿਹੜਾ ਉਹ ਠੰਡਕ ਦਿੰਦਾ ਅਤੇ ਸਰਦੀਆਂ 'ਚ ਗਰਮੀ ਦਿੰਦਾ। ਤੁਸੀਂ ਪੁਰਾਣੀਆਂ ਸਰਾਵਾਂ ਵੀ ਦੇਖ ਲਓ, ਦੋਰਾਹੇ ਦੀ ਸਰਾਂ ਹੈ ਜਾਂ ਅਮਾਨਤ ਖਾਂ ਦੀ ਸਰਾਂ ਜਾਂ ਕੋਈ ਵੀ ਸਰਾਂ ਹੈ, ਉਹਨਾਂ ਵਿੱਚ ਭੋਰੇ ਹੁੰਦੇ ਸਨ ਜਿਹੜੇ ਕਿ ਸਰਦੀ ਅਤੇ ਗਰਮੀ ਵਾਸਤੇ ਹੁੰਦੇ ਸਨ, ਨਾ ਕਿ ਤਪੱਸਿਆ ਅਤੇ ਇਸ ਤਰ੍ਹਾਂ ਦੀ ਭਗਤੀ ਕਰਨ ਵਾਸਤੇ। ਭਗਤੀ ਅਤੇ ਤਪੱਸਿਆ ਦਾ ਇਹੋ ਜਿਹਾ ਕਾਨਸੈਪਟ ਸਿੱਖੀ ਵਿੱਚ ਹੈ ਹੀ ਨਹੀਂ ਹੈ। ਤੋ ਮੱਖਣ ਸ਼ਾਹ ਲੁਬਾਣਾ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੱਭ ਲਿਆ, ਉੱਥੇ ਉਹਨਾਂ ਦਾ ਘਰ ਲੱਭ ਲਿਆ, ਹਾਂਜੀ, ਅਤੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਚਲਾ ਗਿਆ, ਉੱਥੇ ਉਹਨੇ ਫਿਰ 2 ਮੋਹਰਾਂ ਰੱਖੀਆਂ, ਇਹ ਸੋਚ ਕੇ ਕਿ ਪਤਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨਾ ਹੀ ਹੋਣ। ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਭਾਈ ਮੱਖਣ ਸ਼ਾਹ, ਤੁਹਾਡਾ ਪਰਿਵਾਰ ਤਾਂ ਹਰ ਸਾਲ 100 ਮੋਹਰਾਂ ਦਾ ਦਸਵੰਧ ਭੇਟ ਕਰਦਾ ਹੈ ਗੁਰੂ ਕੇ ਲੰਗਰ ਵਿੱਚ, ਗੁਰੂ ਦੀ ਸੇਵਾ ਵਿੱਚ, ਸਿੱਖ ਸੰਗਤਾਂ ਵਾਸਤੇ। ਅਤੇ ਉਸੇ ਵੇਲੇ ਉਹਨੇ ਕਿਹਾ ਵੀ ਹੁਣ ਮੈਂ ਪਛਾਣ ਲਿਆ ਵੀ ਅਸਲ ਗੁਰੂ ਇਹ ਹੀ ਹੈ ਜਿਹਨਾਂ ਨੂੰ ਸਾਰਾ ਕੁਛ ਪਤਾ ਸਾਡੇ ਪਰਿਵਾਰ ਬਾਰੇ। ਤਾਂ ਉੱਚੀ ਉੱਚੀ ਉਹਨਾਂ ਨੇ ਕਹਿਣਾ, ਮੈਂ ਗੁਰੂ ਨੂੰ ਲੱਭ ਲਿਆ ਜੇ, ਮੈਂ ਗੁਰੂ ਨੂੰ ਲੱਭ ਲਿਆ, ਕਿੱਥੇ ਬੈਠੇ ਨੇ। ਇਹ ਨਹੀਂ ਵੀ ਗੁਰੂ ਨੂੰ ਉਹਨੇ ਪ੍ਰਗਟ ਕੀਤਾ, ਗੁਰੂ ਦੀ ਥਾਂ ਲੱਭ ਲਈ ਹੈ ਵੀ ਗੁਰੂ ਸਾਹਿਬ ਇੱਥੇ ਬੈਠੇ ਨੇ, ਸਾਰੀ ਸੰਗਤੋਂ ਆ ਜਾਓ ਇੱਧਰ ਹੀ, ਜੇ ਹੋਰ ਕਿਸੇ ਬਿਲਡਿੰਗ 'ਚ ਨਹੀਂ, ਜੇ ਤੁਸੀਂ ਲੱਭਦੇ ਨਾ ਰਹੋ। ਉਹ ਇਹ ਸੀ ਗੁਰੂ ਸਾਹਿਬ ਦਾ ਪ੍ਰਗਟ ਕਰਨਾ, ਗੁਰੂ ਸਾਹਿਬ ਨੂੰ ਉਹਨੇ ਗੁਰੂ ਦੇ ਤੌਰ 'ਤੇ ਪ੍ਰਗਟ ਨਹੀਂ ਕੀਤਾ, ਉਹਨਾਂ ਦੀ ਜਗ੍ਹਾ ਦੱਸੀ ਵੀ ਇੱਥੇ ਬੈਠੇ ਜੇ। ਅਸਲ ਵਿੱਚ ਗੁਰੂ ਨਹੀਂ ਸੀ ਗਵਾਚਿਆ, ਸੰਗਤਾਂ ਹੀ ਉਲਝੀਆਂ ਫਿਰਦੀਆਂ ਸੀਗੀਆਂ ਦੇਹਧਾਰੀ ਗੁਰੂ ਡਾ ਮੁਝ ਪਾਸੇ ਆਸੇ। ਬਿਲਕੁਲ, ਲੋਕ ਰਾਜ ਏਜੰਟ ਜਿਹੜੇ ਘੇਰ ਲੈਂਦੇ ਨਾ, ਤੁਸੀਂ ਹਰਿਦੁਆਰ ਜਾਓ ਤਾਂ ਘੇਰ ਲੈਣਗੇ, ਅਤੇ ਅੰਮ੍ਰਿਤਸਰ ਵੀ ਘੇਰ ਲੈਣਗੇ, ਬੱਸਾਂ ਦੇ ਅੱਡਿਆਂ 'ਤੇ ਵੀ ਤੁਹਾਨੂੰ ਘੇਰ ਲੈਣਗੇ। ਇੱਦਾਂ ਹੀ ਉਹਨਾਂ ਨੂੰ ਘੇਰ ਲਿਆਉਣਾ, ਅਤੇ ਉਹਨੇ ਜਦੋਂ ਦੇਖਿਆ ਵੀ ਆਹ ਅਸਲ ਬਿਲਡਿੰਗ ਹੈ ਜਿੱਥੇ ਉਹ ਬੈਠੇ ਆ, ਅਤੇ ਤਾਂ ਉਹਨਾਂ ਨੇ ਕਿਹਾ ਵੀ ਗੁਰਲਾ ਦੌਰੇ, ਯਾਨੀ ਕਿ ਗੁਰੂ ਦੇ ਰਹਿਣ ਦੀ ਜਗ੍ਹਾ ਜਿਹੜੀ ਹੈ ਮੈਨੂੰ ਲੱਭ ਪਈ ਹੈ, ਸਾਰੀਆਂ ਸੰਗਤਾਂ ਇੱਥੇ ਆ ਜਾਣ, ਤੋ ਸਾਰੀਆਂ ਸੰਗਤਾਂ ਉੱਥੇ ਜਾਣ ਲੱਗ ਪਈਆਂ। ਇਸ ਤਰ੍ਹਾਂ ਇਹ ਗੱਲ ਹੈ 9 ਅਕਤੂਬਰ 1664 ਦੀ ਗੱਲ ਹੈ। ਠੀਕ ਹੈ, ਇਸੇ ਤਰ੍ਹਾਂ ਇਹ ਵੀ ਕਿਹਾ ਜਾਂਦਾ ਵੀ ਇੱਥੇ
ਧੀਰਮਲ ਨੇ ਸ਼ਾਇਦ ਗੋਲੀ ਵੀ ਚਲਵਾਤੀ ਸੀ ਗੁਰੂ ਮਹਾਰਾਜ 'ਤੇ, ਅਤੇ ਮੱਖਣ ਸ਼ਾਹ ਨੇ ਆਪਣੇ ਬੰਦਿਆਂ ਰਾਹੀਂ ਕਾਬੂ ਕੀਤਾ ਉਹ ਗੋਲੀ ਚਲਾਉਣ ਵਾਲੇ ਨੂੰ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਤੁਹਾਨੂੰ ਹੋਰ ਜ਼ਿਕਰ ਕਰਾਂਗਾ ਕਿ 9 ਅਕਤੂਬਰ ਜਿਸ ਦਿਨ ਮੱਖਣ ਸ਼ਾਹ ਲੁਬਾਣਾ ਗੁਰੂ ਤੇਗ ਬਹਾਦਰ ਸਾਹਿਬ ਕੋਲ ਪਹੁੰਚਿਆ, ਉਦਣ ਦੀਵਾਲੀ ਦਾ ਦਿਨ ਸੀ। ਠੀਕ ਹੈ। ਤੁਹਾਨੂੰ ਕਿਤੇ ਜ਼ਿਕਰ ਨਹੀਂ ਆਉਂਦਾ ਕਿ ਉੱਥੇ ਦੀਵਾਲੀ ਮਨਾਈ ਜਾ ਰਹੀ ਸੀ? ਜੇ ਸਿੱਖ ਦੀਵਾਲੀ ਮਨਾਉਂਦੇ ਹੁੰਦੇ ਤਾਂ ਉੱਥੇ ਜ਼ਰੂਰ ਦੀਵੇ ਜਗਦੇ ਹੁੰਦੇ। ਅਹਿਮ ਗੱਲ ਹੈ। ਸੋ ਇਹ ਗੱਲ ਬੜੀ ਇੰਪੋਰਟੈਂਟ ਹੈ ਜਿਹੜੀ ਦੀਵਾਲੀ ਦਾ ਨਾਂ ਜ਼ਿਕਰ ਕਰਦੇ ਆ, ਅਤੇ ਉਹ ਤਾਂ ਮਤਲਬ ਦੀਵਾਲੀ ਉਦੋਂ ਤੱਕ ਨਹੀਂ ਸੀ ਮਨਾਈ ਜਾਂਦੀ। ਹਾਂਜੀ ਹਾਂਜੀ। ਇਹ ਗੱਲ ਵੀ ਇਸ ਅੰਮ੍ਰਿਤਸਰ ਵਿੱਚ ਦੀਵਾਲੀ ਮਨਾਉਣ ਦੇ ਦੰਭ ਨੂੰ ਰੱਦ ਕਰਦੀ ਹੈ। ਹਾਂਜੀ। ਸੋ ਇਹ ਗਲਤ ਪਰੰਪਰਾ ਜਿਹੜੀ ਹੈ ਇਹ ਮਹੰਤਾਂ ਵੇਲੇ ਸ਼ੁਰੂ ਹੋਈ ਹੈ। ਸੋ ਤੁਹਾਡੀ ਗੱਲ ਜਿਹੜੀ ਹੈ ਬਈ ਧੀਰਮਲ ਨੇ ਗੁਰੂ ਤੇਗ ਬਹਾਦਰ ਸਾਹਿਬ 'ਤੇ ਗੋਲੀ ਚਲਾਈ ਹੈ, ਇਹ ਉਸੇ ਘਟਨਾ ਤੋਂ ਬਾਅਦ ਦੀ ਗੱਲ ਹੈ, ਕਿਉਂਕਿ ਸਾਰੀ ਸੰਗਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਕੋਲ ਚਲੀ ਗਈ ਹੈ, ਸਾਰੇ ਪਾਸੇ ਪ੍ਰਚਾਰ ਹੋ ਗਿਆ ਵੀ ਗੁਰੂ ਸਾਹਿਬ ਇੱਥੇ ਰਹਿੰਦੇ ਆ, ਅਤੇ ਹੁਣ ਉਹਦਾ ਡੇਰਾ ਡੰਡਾ ਜਿਹੜਾ ਹੈ ਉੱਧਰ ਕਿਸੇ ਨੇ ਆਉਣਾ ਨਹੀਂ ਸੀ, ਉਹ ਖਾਲੀ ਹੋ ਗਿਆ, ਉੱਥੇ ਕੋਈ ਨਹੀਂ ਸੀ ਆ ਰਿਹਾ। ਇਸ ਤੋਂ ਗੁੱਸੇ 'ਚ ਆ ਕੇ ਉਸ ਨੇ ਆਪਣੇ ਸਾਥੀ ਸ਼ੀਹਾਂ, ਉਹਦਾ ਇੱਕ ਸਾਥੀ ਸੀ, ਸ਼ੀਹੇ ਦੇ ਥਰੋ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਗੋਲੀ ਚਲਾਈ ਹੈ, ਜਿਹੜੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੱਗੀ ਤਾਂ ਨਹੀਂ, ਪਰ ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗ ਗਿਆ ਵੀ ਇਹ ਕੰਮ ਇਹਨਾਂ ਕੀਤਾ, ਤਾਂ ਉਹ ਸਾਰੇ ਰਾਜਪੂਤ ਪਰਿਵਾਰ ਜਿਹੜੇ ਆਏ ਸਨ ਅਤੇ ਸਾਰੀਆਂ ਸੰਗਤਾਂ ਉੱਧਰ ਚਲੇ ਗਏ, ਉਹਨਾਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ। ਠੀਕ ਹੈ। ਕਿਉਂਕਿ ਇਸ ਦੌਰਾਨ ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਮਾਨ ਵੀ ਚੋਰੀ ਕਰਕੇ ਲੈ ਗਏ ਸਨ, ਉਹ ਸਾਰਾ ਸਮਾਨ ਵੀ ਵਾਪਸ ਲਿਆਂਦਾ, ਔਰ ਹੋਰ ਤਾਂ ਹੋਰ ਧੀਰ ਮਲ ਕੋਲ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਸੀ ਉਹ ਵੀ ਮੱਖਣ ਸ਼ਾਹ ਲੁਬਾਣਾ ਹੋਰੀ ਚੁੱਕੇ ਲਏ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਇਹ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ ਬਈ ਨਹੀਂ, ਅਸੀਂ ਉਹਨਾਂ ਦੀ ਕੋਈ ਚੀਜ਼ ਨਹੀਂ ਲੈਣੀ, ਉਹਨਾਂ ਦੀ ਚੀਜ਼ ਉਹਨਾਂ ਨੂੰ ਮੋੜ ਦਿਓ, ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹਨਾਂ ਦੇ ਕੋਲ ਇੰਨੇ ਸਾਲਾਂ ਤੋਂ ਹੈ ਅਤੇ ਉਹਨਾਂ ਕੋਲ ਰਹਿਣ ਦਿਓ, ਹਾਲਾਂਕਿ ਇਸ ਦੇ ਉੱਤੇ ਹੱਕ ਸਾਰੀ ਸੰਗਤ ਦਾ ਹੈ, ਇਹ ਗੁਰਗੱਦੀ ਦਾ ਹਿੱਸਾ ਹੈ, ਪਰ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਨੇ ਇਹਨਾਂ ਕੋਲੋਂ ਵਾਪਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਗੁਰੂ ਹਰ ਸਾਹਿਬ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਨਹੀਂ ਕੀਤੀ, ਸੋ ਇਹਨਾਂ ਨੂੰ ਮੋੜ ਦਿਓ, ਤਾਂ ਉਹਨਾਂ ਨੂੰ ਸਰੂਪ ਮੋੜ ਦਿੱਤਾ ਗਿਆ। ਠੀਕ ਹੈ। ਪਰ ਕੁਦਰਤ ਦੇ ਰੰਗ ਦੇਖੋ ਕਿ ਉਹ ਧੀਰਮਲ ਭਾਵੇਂ ਉਸ ਦਾ ਸਰੂਪ ਜਿਹੜਾ ਉਹਦੇ ਕੋਲ ਸੀ ਕਰਤਾਰਪੁਰ ਚਲਾ ਗਿਆ, ਉਹ ਉਹਨਾਂ ਕੋਲ ਵੀ ਨਹੀਂ ਰਿਹਾ, ਅਖੀਰ ਉਹਨਾਂ ਦੇ ਹੱਥੋਂ ਵੀ ਜਾਂਦਾ ਰਿਹਾ, ਹੁਣ ਜਿਹੜੇ ਉਹਨਾਂ ਕੋਲ ਸਰੂਪ ਨੇ ਉਸ ਪਰਿਵਾਰ ਕੋਲ ਉਹ ਬਾਅਦ ਦੇ ਸਰੂਪ ਨੇ। ਠੀਕ ਹੈ। ਅਤੇ ਇਹ ਜਦੋਂ ਦੀ ਆਪਾਂ ਗੱਲ ਕਰ ਰਹੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦਾ ਵਿਆਹ ਉਦੋਂ ਪਹਿਲਾਂ ਹੋ ਚੁੱਕਾ ਸੀ? ਗੁਰੂ ਤੇਗ ਬਹਾਦਰ ਸਾਹਿਬ ਦਾ ਵਿਆਹ 1633 ਵਿੱਚ ਹੋਇਆ, 32 ਵਿੱਚ ਜਿਹੜੀ ਹੈ ਉਹ ਕਰਤਾਰਪੁਰ ਰਹਿੰਦੇ ਸੀਗੇ। ਹਾਂਜੀ। 34 ਦੀ ਲੜਾਈ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਾਦੀ ਮਾਤਾ ਗੁਜਰੀ ਨਾਲ, ਜਿਹੜੀ ਭਾਈ ਲਾਲ ਚੰਦ ਸੁਭਿੱਖੀ ਦੀ ਬੇਟੀ ਸੀ, ਇਹ ਇੱਧਰ ਜ਼ਿਲ੍ਹਾ ਅੰਬਾਲਾ ਦੇ ਕੋਲ ਇਹਨਾਂ ਦਾ ਪਿੰਡ ਹੈ, ਭਾਈ ਲਾਲ ਚੰਦ ਸੁਭਿੱਖੀ। ਹਾਂਜੀ, ਭਾਈ ਲਾਲ ਚੰਦ ਸੁਭਿੱਖੀ ਇੱਧਰ ਅੰਬਾਲੇ ਦੇ ਕੋਲ ਲਖਨੌਰ ਪਿੰਡ ਹੈ, ਲਖਨੌਰ ਪਿੰਡ ਦੇ ਰਹਿਣ ਵਾਲੇ ਸਨ। ਇਹਨਾਂ ਦਾ ਇੱਕ ਘਰ ਕਰਤਾਰਪੁਰ ਵਿੱਚ ਵੀ ਸੀਗਾ। ਠੀਕ ਹੈ। ਅਤੇ ਅਮੀਰ ਬੰਦੇ ਸਨ, ਤੋ ਇਹਨਾਂ ਨੇ ਕਈ ਥਾਂ 'ਤੇ ਘਰ ਬਣਾਏ ਹੋਏ ਸਨ। ਤੋ ਭਾਈ ਲਾਲ ਚੰਦ ਸੁਭਿੱਖੀ ਦੀ ਬੇਟੀ ਮਾਤਾ ਗੁਜਰੀ ਨਾਲ ਇਹਨਾਂ ਦਾ ਵਿਆਹ ਕਰਤਾਰਪੁਰ ਸ਼ਹਿਰ ਵਿੱਚ ਹੀ ਹੋਇਆ, ਅਤੇ ਜਿੱਥੇ ਵਿਆਹ ਹੋਇਆ ਉੱਥੇ ਗੁਰਦੁਆਰਾ ਵਿਆਹ ਸਾਹਿਬ ਬਣਿਆ, ਯਾਨੀ ਉਸ ਸਮੇਂ ਦੀ ਯਾਦਗਾਰ ਵੀ ਉਹਨਾਂ ਨੇ ਸੰਭਾਲੀ ਹੋਈ ਹੈ। ਤੋ ਮਾਤਾ ਗੁਜਰੀ ਨਾਲ 1633 ਵਿੱਚ ਵਿਆਹ ਹੋਣ ਤੋਂ ਬਾਅਦ ਇਹ ਕੁਛ ਕਰਤਾਰਪੁਰ, ਕੀਰਤਪੁਰ ਸਾਹਿਬ ਅਤੇ ਫਿਰ ਬਕਾਲੇ ਵਿੱਚ ਰਹੇ ਆ, ਪਰ ਜਦੋਂ ਗੁਰਗੱਦੀ ਮਿਲ ਗਈ ਹੈ ਉਸ ਤੋਂ ਬਾਅਦ ਉਹ ਗੁਰੂ ਸਾਹਿਬ ਦੇ ਨਾਲ ਪ੍ਰਚਾਰ ਦੌਰਿਆਂ 'ਤੇ ਵੀ ਚਲੇ ਗਏ ਸਨ। ਇਹ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਚਾਰ ਦੌਰਾ ਹੈ ਜਿਹੜਾ ਨਾ ਉਹ ਦੋ ਥਾਵਾਂ ਦਾ ਹੈ। ਠੀਕ ਹੈ। ਬਹੁਤ ਅਹਿਮ ਦੋ ਥਾਵਾਂ ਨੇ। ਪਹਿਲਾਂ ਤਾਂ 1664 'ਚ ਗੁਰਗੱਦੀ ਮਿਲਣ ਤੋਂ ਬਾਅਦ 65 ਦੇ ਸ਼ੁਰੂ ਵਿੱਚ ਵਿਸਾਖੀ 'ਤੇ ਉਹ ਤਲਵੰਡੀ ਸਾਬੋ ਗਏ ਨੇ, ਬਾਬੇ ਬਕਾਲੇ ਤੋਂ ਉੱਥੇ ਗਏ ਤਲਵੰਡੀ ਸਾਬੋ। ਹਾਂਜੀ। ਤਲਵੰਡੀ ਸਾਬੋ ਆਮ ਤੌਰ 'ਤੇ ਆਪਾਂ 10ਵੇਂ ਪਾਤਸ਼ਾਹ ਨਾਲ ਸੰਬੰਧਿਤ ਕਹਿੰਦੇ ਹਾਂ। ਹਾਂਜੀ। ਪਰ ਹਾਲਾਂਕਿ ਇੱਥੇ ਗੁਰੂ ਨਾਨਕ ਸਾਹਿਬ ਵੀ ਗਏ ਨੇ। ਹਾਂਜੀ। ਗੁਰੂ ਹਰਰਾਏ ਸਾਹਿਬ ਵੀ ਗਏ ਨੇ ਪ੍ਰਚਾਰ ਦੌਰੇ 'ਤੇ, ਅਤੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਹ ਅਪ੍ਰੈਲ 1665 ਵਿੱਚ ਇੱਥੇ ਗਏ ਨੇ। ਇੱਥੇ ਵੀ ਪਾਣੀ ਦੀ ਬਹੁਤ ਕਮੀ ਸੀ। ਠੀਕ ਹੈ। ਸੋ ਉਸ ਪਾਣੀ ਦੀ ਕਮੀ ਨੂੰ ਖਤਮ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਇੱਕ ਸਰੋਵਰ ਬਣਵਾਇਆ, ਉਹ ਸਰੋਵਰ ਅੱਜ ਵੀ ਕਾਇਮ ਹੈ। ਠੀਕ ਹੈ। ਤੋ ਸਰੋਵਰ ਦਾ ਟੱਕ ਲਾਇਆ ਅਤੇ ਵਿਸਾਖੀ ਵਾਲੇ ਦਿਨ ਜਦੋਂ ਕਹਿੰਦੇ ਪਹਿਲੀ ਵਿਸਾਖ ਸੀ ਜਦੋਂ ਅਚਾਨਕ ਮੀਂਹ ਪੈਣ ਲੱਗ ਪਿਆ, ਨਹੀਂ ਤਾਂ ਅਪ੍ਰੈਲ 'ਚ ਮੀਂਹ ਘੱਟ ਪੈਂਦਾ, ਪਰ ਅਚਾਨਕ ਮੀਂਹ ਪੈਣ ਲੱਗ ਪਿਆ ਅਤੇ ਉਹ ਸਾਰਾ ਪਾਣੀ ਜਿਹੜਾ ਨੀਵੀਂ ਥਾਂ ਆਉਣ ਕਰਕੇ ਸਰੋਵਰ ਵਿੱਚ ਆ ਗਿਆ। ਇੱਥੇ ਕੁਛ ਦਿਨ ਰਹਿਣ ਤੋਂ ਬਾਅਦ ਫਿਰ ਸਾਰੇ ਇਲਾਕੇ 'ਚ ਪ੍ਰਚਾਰ ਕਰਦੇ ਕਰਦੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਤਮਤਾਨ ਗਏ ਆ। ਤਮਤਾਨ। ਹਾਂਜੀ। ਠੀਕ ਹੈ ਜੀ। ਤਮਤਾਨ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਹ ਗਏ ਨੇ 1665 ਵਿੱਚ। ਠੀਕ ਹੈ। ਤਮਤਾਨ ਵਿੱਚ ਗੁਰੂ ਸਾਹਿਬ ਦਾ ਸਿੱਖ ਭਾਈ ਦੱਗੋ ਰਹਿੰਦਾ ਸੀ। ਭਾਈ ਦੱਗੋ ਕੋਲ ਬਹੁਤ ਜ਼ਮੀਨ ਸੀ, ਉੱਥੇ ਦੀਵਾਨ ਸਜੇ, ਦੀਵਾਨ ਸਜੇ ਆ ਅਤੇ ਆਲੇ ਦੁਆਲੇ 'ਚੋਂ ਬਹੁਤ ਸੰਗਤ ਆਈ ਹੈ, ਇੰਨਾ ਵੱਡਾ ਇਕੱਠ
ਤਮਤਾਨ ਦੇ ਇਲਾਕੇ ਵਿੱਚ ਕਦੇ ਨਹੀਂ ਸੀ ਹੋਇਆ। ਵਾਹ ਜੀ। ਤਮਤਾਨ ਜਿੰਦ ਜ਼ਿਲ੍ਹੇ 'ਚ ਹਰਿਆਣਾ ਵਿੱਚ ਇੱਕ ਕਸਬਾ ਹੈ। ਤੋ ਉਹ ਇੰਨਾ ਵੱਡਾ ਇਕੱਠ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਕਈ ਦਿਨ ਉੱਥੇ ਦੀਵਾਨ ਸਜਾਉਂਦੇ ਰਹੇ। ਤੋ ਦੀਵਾਨ ਸਜਾਉਂਦੇ ਰਹੇ ਤਾਂ ਜਦੋਂ ਉੱਥੋਂ ਟੁਰਨ ਲੱਗੇ ਆ, ਉਸ ਤੋਂ ਪਹਿਲਾਂ ਭਾਈ ਦੱਗੋ ਨੇ ਬੇਨਤੀ ਕੀਤੀ ਵੀ ਤੁਸੀਂ ਕੀਰਤਪੁਰ ਸਾਹਿਬ 'ਚ ਆਪਣਾ ਨਿਵਾਸ ਨਹੀਂ ਰੱਖਿਆ। ਹਾਂਜੀ। ਬਾਕੀ ਗੁਰੂ ਕੀਰਤਪੁਰ ਸਾਹਿਬ ਵਿੱਚ ਪ੍ਰਚਾਰ ਕਰਦੇ ਰਹੇ ਆ, ਤੁਸੀਂ ਧਮਧਾਨ ਨੂੰ ਆਪਣਾ ਸੈਂਟਰ ਬਣਾਓ, ਇੱਥੇ ਰਹੋ ਅਤੇ ਜੇ ਪ੍ਰਚਾਰ ਵਾਸਤੇ ਜਾਣਾ ਤਾਂ ਜਿੱਥੇ ਮਰਜ਼ੀ ਜਾਂਦੇ ਰਿਹਾ ਕਰੋ। ਹਾਂਜੀ। ਤੋ ਭਾਈ ਦੱਗੋ ਨੇ ਆਪਣੀ ਜ਼ਮੀਨ ਦਾ ਕੁਝ ਹਿੱਸਾ ਦਿੱਤਾ, ਜਿੱਥੇ ਇੱਕ ਖੂਹ ਲਵਾ ਦਿੱਤਾ ਸਪੈਸ਼ਲੀ, ਅਤੇ ਨਾਲ ਹੀ ਮਹਿਲ ਬਣਾਉਣਾ ਸ਼ੁਰੂ ਕਰ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਰਹਿਣ ਵਾਸਤੇ। ਠੀਕ ਹੈ ਬਈ, ਤੁਸੀਂ ਇਹਨੂੰ ਆਪਣਾ ਹੈੱਡਕੁਆਟਰ ਬਣਾ ਲਓ। ਗੁਰੂ ਤੇਗ ਬਹਾਦਰ ਸਾਹਿਬ ਨੇ ਦੇਖਿਆ ਵੀ ਸੰਗਤਾਂ ਨੇ ਸਾਰਿਆਂ ਨੇ ਜ਼ੋਰ ਦਿੱਤਾ ਅਤੇ ਉਹਨਾਂ ਨੇ ਹਾਂ ਕਰ ਦਿੱਤੀ ਬਈ ਮੈਂ ਆਪਣਾ ਹੈੱਡਕੁਆਟਰ ਇੱਥੇ ਬਣਾਵਾਂਗਾ, ਬਕਾਲੇ ਤੋਂ ਮੈਂ ਧਮਧਾਨ ਆ ਕੇ ਰਹਿਣ ਲੱਗ ਪਵਾਂਗਾ। ਕੁਝ ਦਿਨ ਰਹਿਣ ਮਗਰੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਹੁਣ ਮੈਂ ਕੀਰਤਪੁਰ ਸਾਹਿਬ ਹੋਵਾਂ, ਫਿਰ ਵਾਪਸ ਆ ਜਾਵਾਂਗਾ। ਕੀਰਤਪੁਰ ਸਾਹਿਬ ਪਹੁੰਚੇ ਆ ਅਤੇ ਉਹਨਾਂ ਨੂੰ ਖਬਰ ਮਿਲੀ ਹੈ ਕਿ ਬਿਲਾਸਪੁਰ ਦਾ ਰਾਜਾ ਦੀਪ ਚੰਦ ਚੜ੍ਹਾਈ ਕਰ ਗਿਆ। ਅੱਛਾ। ਦੀਪ ਚੰਦ ਰਾਜਾ ਕਲਿਆਣ ਚੰਦ ਦਾ ਪੋਤਾ ਸੀ, ਤਾਰਾ ਚੰਦ ਦਾ ਪੁੱਤਰ ਸੀ। ਕਲਿਆਣ ਚੰਦ ਅਤੇ ਤਾਰਾ ਚੰਦ ਦੋਨਾਂ ਰਾਜਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾਅ ਕਰਵਾਇਆ ਸੀ। ਠੀਕ ਹੈ। ਉਸ ਤੋਂ ਬਾਅਦ ਇਹ ਪਰਿਵਾਰ ਜਿਹੜਾ ਹਰ ਵਾਰ ਗੁਰੂ ਤੇਗ ਬਹਾਦਰ ਸਾਹਿਬ ਕੋਲ, ਗੁਰੂ ਹਰ ਰਾਏ ਸਾਹਿਬ ਕੋਲ, ਗੁਰੂ ਹਰਗੋਬਿੰਦ ਸਾਹਿਬ ਕੋਲ, ਗੁਰੂ ਹਰਕ੍ਰਿਸ਼ਨ ਸਾਹਿਬ ਕੋਲ ਮੌਕੇ ਕੁ ਮੌਕੇ ਆਉਂਦਾ ਰਹਿੰਦਾ ਸੀਗਾ। ਗੁਰੂ ਗੋਬਿੰਦ ਸਿੰਘ ਸਾਹਿਬ ਵੇਲੇ ਤੱਕ ਆਉਂਦੇ ਰਹੇ ਆ। ਦੀਪਚੰਦ ਦੀ ਘਰਵਾਲੀ ਜਿਹੜੀ ਸੀ ਉਹ ਰਾਣੀ ਚੰਪਾ ਸੀ। ਰਾਣੀ ਚੰਪਾ ਜਿਹੜੀ ਹੈ ਉਹ ਗੁਰੂ ਘਰ ਨਾਲ ਦੋ ਪਾਸਿਆਂ ਤੋਂ ਜੁੜੀ ਹੋਈ ਸੀ। ਇੱਕ ਤਾਂ ਬਿਲਾਸਪੁਰ ਦੇ ਰਾਜੇ ਦੀ ਘਰਵਾਲੀ ਹੈ, ਦੂਜਾ ਮੰਡੀ ਦੇ ਰਾਜੇ ਦੀ ਲੜਕੀ ਹੈ, ਅਤੇ ਮੰਡੀ ਰਿਆਸਤ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਸਿੱਖੀ ਨਾਲ ਜੁੜੀ ਹੋਈ ਸੀ। ਤੋ ਬਿਲਾਸਪੁਰ ਰਿਆਸਤ, ਮੰਡੀ ਰਿਆਸਤ ਅਤੇ ਰਾਣੀ ਚੰਪਾ ਦਾ ਇੰਨਾ ਪਿਆਰ ਹੋਣ ਕਰਕੇ ਗੁਰੂ ਸਾਹਿਬ ਨਾਲ ਜਦੋਂ ਦੀਪਚੰਦ ਦੀ ਮੌਤ ਦੀ ਖਬਰ ਮਿਲੀ ਹੈ ਤਾਂ ਗੁਰੂ ਸਾਹਿਬ ਨੇ ਉਸੇ ਵੇਲੇ ਤਿਆਰੀ ਕਰ ਲਈ ਹੈ ਬਿਲਾਸਪੁਰ ਜਾਣ ਦੀ। ਤੋ ਮਈ ਦੇ ਮਹੀਨੇ ਵਿੱਚ ਉਹਦੀ ਡੈਥ ਹੋਈ ਹੈ ਅਤੇ ਅਖੀਰ ਦੇ ਦਿਨਾਂ ਵਿੱਚ ਉਹਨਾਂ ਦਾ ਅੰਤਮ ਅਰਦਾਸ ਦੇ ਵੇਲੇ ਪਹੁੰਚੇ ਆ। ਜਦੋਂ ਉੱਥੇ ਪਹੁੰਚੇ ਆ ਤਾਂ ਉਹਨਾਂ ਦੇ ਨਾਲ ਮਾਤਾ ਨਾਨਕੀ ਵੀ ਸਨ, ਉਹਨਾਂ ਦੇ ਮਾਤਾ ਜੀ, ਬੜੀ ਸਿੱਖ ਸੰਗਤ ਵੀ ਉਹਨਾਂ ਦੇ ਨਾਲ ਸੀਗੀ। ਹਾਂਜੀ। ਤੋ ਉੱਥੇ ਜਦੋਂ ਤੁਰਨ ਲੱਗੇ ਗੁਰੂ ਤੇਗ ਬਹਾਦਰ ਸਾਹਿਬ ਵਾਪਸ, ਅਤੇ ਰਾਣੀ ਚੰਪਾ ਬੜੀ ਜਜ਼ਬਾਤੀ ਹੋ ਗਈ। ਉਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਆਪਣਾ ਸੈਂਟਰ ਮੇਰੀ ਰਿਆਸਤ ਵਿੱਚ ਬਣਾਓ, ਆਪਣਾ ਹੈੱਡਕੁਆਟਰ ਮੇਰੀ ਰਿਆਸਤ ਵਿੱਚ ਬਣਾਓ। ਜਿੱਦਾਂ ਕੀਰਤਪੁਰ ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਤੁਸੀਂ ਹੋਰ ਕੋਈ ਪਿੰਡ, ਕੋਈ ਹੋਰ ਜਗ੍ਹਾ ਚੁਣ ਲਓ ਜਿੱਥੇ ਤੁਸੀਂ ਆਪਣਾ ਸੈਂਟਰ ਬਣਾ ਲਓ, ਹੈੱਡਕੁਆਟਰ ਬਣਾ ਲਓ। ਇਸ ਸੇਫ ਇਲਾਕੇ ਵਿੱਚ ਤੁਸੀਂ ਆਪਣਾ ਰਹਿ ਕੇ ਧਰਮ ਪ੍ਰਚਾਰ ਕਰੋ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਮੈਂ ਤਾਂ ਧਮਧਾਨ ਵਿੱਚ ਵਾਅਦਾ ਕਰ ਰਿਹਾ, ਉਹਨਾਂ ਖੂਹ ਵੀ ਲਵਾ ਲਿਆ ਅਤੇ ਘਰ ਵੀ ਬਣਾਉਣਾ ਸ਼ੁਰੂ ਕਰ ਦਿੱਤਾ ਸੰਗਤ ਵਾਸਤੇ, ਤੋ ਮੇਰੇ ਲਈ ਮੁਸ਼ਕਲ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਤਾਂ ਰਾਣੀ ਚੰਪਾ ਉਦਾਸ ਹੋ ਗਈ, ਪਰ ਰਾਣੀ ਚੰਪਾ ਨੇ ਇੱਕ ਹੋਰ ਹਥਿਆਰ ਵਰਤਿਆ, ਮਾਤਾ ਨਾਨਕੀ ਦੇ ਪੈਰ ਫੜ ਲਏ। ਮਾਤਾ ਨਾਨਕੀ, ਕਿਉਂਕਿ ਔਰਤਾਂ ਜਿਹੜੀਆਂ ਨੇ ਉਹ ਛੇਤੀ ਜਿਹੜੀਆਂ ਜਜ਼ਬਾਤੀ ਹੋ ਜਾਂਦੀਆਂ ਨੇ, ਮਾਤਾ ਨਾਨਕੀ ਨੇ ਉਹਦਾ ਪਿਆਰ, ਉਹਦੀ ਜਜ਼ਬਾਤ, ਉਹਦਾ ਦਰਦ, ਕਿਉਂਕਿ ਵਿਧਵਾ ਹੋ ਚੁੱਕੀ ਸੀ, ਸਾਰਾ ਕੁਝ ਵੇਖ ਕੇ ਮਹਿਸੂਸ ਕਰਕੇ ਉਹਨੂੰ ਕਿਹਾ ਕੋਈ ਨਹੀਂ, ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨਾਉਂਦੀ ਹਾਂ। ਅਖੀਰ ਮਾਤਾ ਨਾਨਕੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨਾ ਲਿਆ ਕਿ ਉਹ ਇੱਕ ਆਪਣਾ ਹੈੱਡਕੁਆਟਰ ਇਸ ਬਿਲਾਸਪੁਰ ਰਿਆਸਤ ਵਿੱਚ ਬਣਾਉਣ। ਠੀਕ ਹੈ। ਤੋ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉੱਥੋਂ ਤੁਰੇ ਆ, ਅਤੇ ਜੂਨ ਦੇ ਦੂਜੇ ਹਫ਼ਤੇ ਉਹਨਾਂ ਨੇ ਕੀਰਤਪੁਰ ਸਾਹਿਬ ਆ ਕੇ ਆਲੇ ਦੁਆਲੇ ਚੱਕਰ ਲਾਇਆ। ਇੱਕ ਜਿਹੜਾ ਇਲਾਕਾ ਨੰਗਲ ਅਤੇ ਕੀਰਤਪੁਰ ਸਾਹਿਬ ਦੇ ਵਿਚਕਾਰ ਹੈ, ਕਿਸੇ ਜ਼ਮਾਨੇ 'ਚ ਹਾਥੀਆਂ ਦਾ ਇਲਾਕਾ ਹੁੰਦਾ ਸੀ, ਇਹਨੂੰ ਹਥੌਤ ਕਹਿੰਦੇ ਸੀ, ਹਾਥੀਆਂ ਦੇ ਝੁੰਡਾਂ ਦੇ ਝੁੰਡ ਫਿਰਦੇ ਹੁੰਦੇ ਸਨ। ਇਸ ਹਥੌਤ ਦੇ ਇਲਾਕੇ 'ਚ ਗੁਰੂ ਤੇਗ ਬਹਾਦਰ ਸਾਹਿਬ ਘੋੜੇ 'ਤੇ ਸਵਾਰ ਹੋ ਕੇ ਸਫ਼ਰ ਕੀਤਾ ਉਹਨਾਂ ਨੇ, ਅਤੇ ਆ ਕੇ ਪਿੰਡ ਸਹੋਟਾ, ਮੀਆਂਪੁਰ, ਲੋਧੀਪੁਰ, ਜਿੱਥੋਂ ਚਰਨ ਗੰਗਾ ਇੱਕ ਪਾਸੇ ਵਗਦੀ ਸੀ, ਸਤਲੁਜ ਦਰਿਆ ਦੂਜੇ ਪਾਸੇ ਵਗਦਾ ਸੀ, ਤੀਜੇ ਪਾਸੇ ਪਹਾੜ ਸਨ, ਇਹ ਜਗ੍ਹਾ ਉਹਨਾਂ ਨੇ ਚੁਣ ਲਈ। ਅਤੇ ਰਾਣੀ ਚੰਪਾ ਨੂੰ ਕਿਹਾ ਬਈ ਮੈਂ ਇਹ ਜਗ੍ਹਾ ਆਪਣਾ ਹੈੱਡਕੁਆਟਰ ਬਣਾਉਣ ਲਈ ਤਿਆਰ ਹਾਂ, ਪਰ ਸ਼ਰਤ ਇੱਕ ਹੋਵੇਗੀ ਕਿ ਤੁਹਾਨੂੰ ਇਸ ਦੀ ਕੀਮਤ ਲੈਣੀ ਪਏਗੀ, ਮੈਂ ਜਗ੍ਹਾ ਦਾਨ ਵਿੱਚ ਨਹੀਂ ਲਵਾਂਗਾ। ਠੀਕ। ਤੋ ਗੁਰੂ ਤੇਗ ਬਹਾਦਰ ਸਾਹਿਬ ਨੇ ਉਦੋਂ ਦੇ 500 ਰੁਪਈਏ ਇਸ ਜਗ੍ਹਾ ਦੇ ਦਿੱਤੇ, ਅਤੇ ਇੱਥੇ ਇੱਕ ਪਿੰਡ ਦਾ ਵਸਾਉਣ ਦਾ ਫੈਸਲਾ ਕੀਤਾ। ਤੋ ਇਹ ਪਿੰਡ ਜਿਹੜਾ ਜ਼ਿਆਦਾ ਜਿਹੜਾ ਸੋਹਟਾ ਪਿੰਡ ਦੀ ਜਾਇਦਾਦ ਦੀ ਜਗ੍ਹਾ ਸੀ, ਰਕਬਾ ਸੀਗਾ, ਅਤੇ ਕੋਈ ਥੋੜ੍ਹੀ ਜਿਹੀ ਮੀਆਂਪੁਰ ਅਤੇ ਲੋਧੀਪੁਰ ਦੇ ਵਿਚਕਾਰ ਦੀ ਜਗ੍ਹਾ ਸੀ। ਇਸ ਨੂੰ ਉਹਨਾਂ ਨੇ ਆਪਣੀ ਮਾਤਾ ਦੇ ਨਾਂ 'ਤੇ ਚੱਕ ਨਾਨਕੀ ਨਾਂ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹਦੀ ਨੀਂਹ 19 ਜੂਨ 1665 ਦੇ ਦਿਨ ਰੱਖੀ ਹੈ। ਤੋ ਚੱਕ ਨਾਨਕੀ 'ਚ ਕੁਝ ਘਰ ਵੀ ਬਣਨੇ ਸ਼ੁਰੂ ਹੋ ਗਏ। ਹੁਣ ਗੁਰੂ ਤੇਗ ਬਹਾਦਰ ਸਾਹਿਬ ਕੋਲ ਇੱਕ ਮਸਲਾ ਆ ਗਿਆ
ਕਿ ਮੈਂ ਤਮਤਾਨ ਦੀ ਸੰਗਤ ਨੂੰ ਕਹਿ ਕੇ ਆਇਆ ਵੀ ਆਪਣਾ ਹੈੱਡਕੁਆਰਟਰ ਉੱਥੇ ਬਣਾਵਾਂਗਾ। ਰਾਣੀ ਚੰਪਰ ਨਾਲ ਮੈਂ ਇੱਥੇ ਵਾਅਦਾ ਕਰ ਲਿਆ, ਤੋ ਹੁਣ ਉਹਨਾਂ ਨੇ ਫੈਸਲਾ ਕੀਤਾ ਵੀ ਇੱਥੇ ਆਪਣੇ ਘਰ ਬਣਦੇ ਰਹਿਣ ਅਤੇ ਮੈਂ ਤਮਤਾਨ ਦੀ ਸੰਗਤ ਨਾਲ ਗੱਲ ਕਰਕੇ ਆਵਾਂ। ਉਹ ਚਲੇ ਗਏ ਆ ਤਮਤਾਨ, ਇੰਨੀ ਚਿਰ ਇਹ 3-4 ਮਹੀਨੇ ਦਾ ਫਾਸਲਾ ਹੋ ਚੁੱਕਾ ਸੀ, ਇਹ ਗੱਲ ਸਤੰਬਰ ਦੇ ਅਖੀਰ ਦੀ ਹੈ। ਤੋ ਅਕਤੂਬਰ ਦੇ ਮਹੀਨੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਤਮਤਾਨ ਪਹੁੰਚ ਗਏ ਨੇ। ਉੱਥੇ ਜਾ ਕੇ ਉਹਨਾਂ ਨੇ ਭਾਈ ਦੱਗੋ ਅਤੇ ਸੰਗਤ ਦਾ ਇਕੱਠ ਕੀਤਾ, ਉਹਨਾਂ ਨੂੰ ਆਪਣੀ ਮਜਬੂਰੀ ਦੱਸੀ ਹੈ ਕਿ ਮੈਂ ਆਪਣੀ ਮਾਤਾ ਦਾ ਹੁਕਮ ਨਹੀਂ ਟਾਲ ਸਕਿਆ, ਪਰ ਮੇਰਾ ਤੁਹਾਡੇ ਨਾਲ ਇੱਕ ਵਾਅਦਾ ਰਿਹਾ ਕਿ ਮੈਂ ਸਾਲ ਵਿੱਚ ਘੱਟੋ ਘੱਟ 2 ਵਾਰ ਤੁਹਾਡੇ ਨਾਲ ਦਰਸ਼ਨ ਕਰਨ ਆਇਆ ਕਰਾਂਗਾ, ਤੁਹਾਡੇ ਨਾਲ ਵਿਚਾਰ ਕਰਿਆ ਕਰਾਂਗਾ, ਧਰਮ 'ਚ ਪ੍ਰਚਾਰ ਕਰਿਆ ਕਰਾਂਗਾ। ਤੋ ਇਹ ਭਾਵੇਂ ਸੰਗਤ ਇਸ ਗੱਲ ਤੋਂ ਖੁਸ਼ ਤਾਂ ਨਹੀਂ ਹੋਈ, ਪਰ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਦਾ ਹੁਕਮ ਸੀ, ਗੁਰੂ ਦੀ ਮਾਤਾ ਦਾ ਹੁਕਮ ਸੀ, ਇਹ ਕਹਿ ਕੇ ਉਹਨਾਂ ਨੇ ਕਬੂਲ ਕਰ ਲਿਆ। ਤੋ ਦਿਵਾਲੀ ਦਾ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਬਿਤਾਇਆ, ਤਮਤਾਨ ਸਾਹਿਬ। ਹਾਂਜੀ, ਦਿਵਾਲੀ ਕੱਤਕ ਦਾ ਆਖਰੀ ਦਿਨ, ਕੱਤਕ ਵਧੀ ਤੀ, ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਮਨਾਇਆ। ਤੋ ਤੁਰਨ ਲੱਗੇ ਆ ਵਾਪਸ ਕੀਰਤ ਚੱਕ ਨਾਨਕੀ ਵਾਸਤੇ। ਤੋ ਜਦੋਂ ਚੱਕ ਨਾਨਕੀ ਵਾਸਤੇ ਤੁਰਨ ਲੱਗੇ ਆ ਤਾਂ ਸੰਗਤ ਨੇ ਫਿਰ ਰੋਕ ਲਿਆ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਦਾ ਪੁਰਬ ਆ ਰਿਹਾ, ਕੱਤਕ ਦੀ ਪੂਰਨਮਾਸ਼ੀ ਨੂੰ ਉਹ ਮਨਾ ਕੇ ਜਾਓ। ਤੋ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਪਤਾ ਨਹੀਂ ਅਕਾਲ ਪੁਰਖ ਨੂੰ ਇਹ ਦਿਨ ਮਨਾਉਣ ਵਾਸਤੇ ਮੈਨੂੰ ਇਜਾਜ਼ਤ ਦੇਣੀ ਮਨਜ਼ੂਰ ਹੈ ਕਿ ਨਹੀਂ, ਕੀ ਉਹਦੇ ਹੁਕਮ 'ਚ ਲਿਖਿਆ, ਪਰ ਸੰਗਤ ਦੇ ਜ਼ੋਰ ਦੇਣ 'ਤੇ ਉਹ ਰੁਕ ਗਏ। ਠੀਕ ਹੈ। ਸੋ ਇੱਕ ਗੱਲ ਇਹਦੇ 'ਚ ਇਹ ਵੀ ਸਾਬਤ ਹੁੰਦੀ ਹੈ ਵੀ ਗੁਰੂ ਨਾਨਕ ਸਾਹਿਬ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਦਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮਨਾਇਆ। ਸੋ ਇਸ ਕਰਕੇ ਇਹ ਗੱਲ ਸਾਨੂੰ ਮੰਨਣੀ ਪਏਗੀ। ਤੋ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਕੁਝ ਦਿਨ ਲਈ ਰੁਕ ਗਏ ਅਤੇ 2 ਦਿਨ ਬਾਅਦ ਉੱਥੋਂ ਜੰਗਲ ਵਿੱਚ ਸ਼ਿਕਾਰ ਕਰਨ ਗਏ। ਠੀਕ ਹੈ। ਉਦੋਂ ਇਹ ਹੁਕਮ ਸੀ ਮੁਗਲ ਬਾਦਸ਼ਾਹ ਦਾ ਕਿ ਕੋਈ ਵੀ ਗੈਰ ਮੁਸਲਮਾਨ ਨਾ ਤਾਂ ਘੋੜੀ ਦੀ ਸਵਾਰੀ ਕਰ ਸਕਦਾ ਅਤੇ ਨਾ ਸ਼ਿਕਾਰ ਕਰ ਸਕਦਾ ਜੰਗਲੀ ਜਾਨਵਰਾਂ ਦਾ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਦੱਗੋ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ, ਭਾਈ ਸੰਗਤ ਜਿਹਨੂੰ ਭਾਈ ਫੇਰੂ ਦਾ ਨਾਂ ਦਿੱਤਾ, ਉਸ ਵੇਲੇ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਹੁੰਦਾ ਸੀਗਾ। ਤੋ ਇਹ ਸਾਰੇ ਜਣੇ ਜੰਗਲ 'ਚ ਗਏ ਆ ਅਤੇ ਉਹਨੇ ਚਿਰ 'ਚ ਆਲਮ ਖਾਨ ਰੋਹੀਲਾ ਜਿਹੜਾ ਉਹ ਇਸ ਦਾ ਇਲਾਕੇ ਦਾ ਜਿਹੜਾ ਥਾਣੇਦਾਰ ਸੀਗਾ, ਫੌਜਦਾਰ ਸੀ, ਉਹ ਉੱਥੇ ਪਹੁੰਚ ਗਿਆ। ਉਹਨੂੰ ਪਤਾ ਲੱਗਾ ਵੀ ਇਹ ਜੰਗਲ ਵਿੱਚ ਸ਼ਿਕਾਰ ਕਰ ਰਹੇ ਨੇ, ਉਹਨੇ ਸਾਰਿਆਂ ਨੂੰ ਆਪਣੀ ਫੌਜ ਨੂੰ ਕਹਿ ਕੇ ਘੇਰਾ ਪਾ ਕੇ ਗ੍ਰਿਫਤਾਰ ਕਰ ਰਿਹਾ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਲੈ ਗਏ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਦੱਗੋ, ਭਾਈ ਦਿਆਲ ਦਾਸ, ਭਾਈ ਮਨੀ ਸਿੰਘ ਦੇ ਵੱਡੇ ਭਾਈ ਸਨ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਸੰਗਤ, ਸਾਰੇ ਜਣੇ ਆ ਦਿੱਲੀ ਲਿਜਾਏ ਗਏ ਆ। ਦਿੱਲੀ ਲਿਜਾ ਕੇ ਉਹਨੂੰ ਔਰੰਗਜ਼ੇਬ ਕੋਲ ਪੇਸ਼ ਕੀਤਾ ਗਿਆ ਅਤੇ ਔਰੰਗਜ਼ੇਬ ਨਾਲ ਉਹਨਾਂ ਦੀ ਚਰਚਾ ਹੋਈ ਹੈ ਅਤੇ ਚਰਚਾ ਦੇ ਵਿੱਚ ਉਸਨੇ ਕਿਹਾ ਵੀ ਜੇ ਤੁਸੀਂ ਸ਼ਿਕਾਰ ਕਰਨਾ ਹੈ, ਹਥਿਆਰ ਰੱਖਣੇ ਨੇ, ਘੋੜਸਵਾਰੀ ਕਰਨੀ ਹੈ, ਤਾਂ ਫਿਰ ਤੁਹਾਨੂੰ ਮੁਸਲਮਾਨ ਹੋਣਾ ਪਵੇਗਾ। ਤੋ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਨਾਂਹ ਕਰ ਦਿੱਤੀ ਤਾਂ ਕਿਹਾ ਵੀ ਜੇ ਮੈਂ ਮੁਸਲਮਾਨ ਹੋ ਕੇ ਮਰਨਾ ਨਹੀਂ ਹੈ ਫਿਰ ਮੈਨੂੰ ਮਨਜ਼ੂਰ ਹੈ, ਅਤੇ ਜੇ ਮੁਸਲਮਾਨ ਬਣ ਕੇ ਵੀ ਮਰਨਾ ਹੀ ਹੈ ਤਾਂ ਫਿਰ ਮੈਂ ਆਪਣਾ ਧਰਮ ਕਿਉਂ ਬਦਲਾਂ। ਤੋ ਔਰੰਗਜ਼ੇਬ ਇਸ ਗੱਲ ਤੋਂ ਗੁੱਸੇ 'ਚ ਆ ਗਿਆ ਅਤੇ ਉਸਨੇ ਇਹਨਾਂ ਸਾਰਿਆਂ ਨੂੰ ਕਤਲ ਕਰਨ ਦਾ ਹੁਕਮ ਦਿੱਤਾ। ਉਸ ਵੇਲੇ ਜੈ ਸਿੰਘ ਮਿਰਜ਼ਾ ਦਾ ਪੁੱਤਰ ਰਾਜਾ ਰਾਮ ਸਿੰਘ ਮਿਰਜ਼ਾ ਉੱਥੇ ਹਾਜ਼ਰ ਸੀ। ਉਸਨੇ ਔਰੰਗਜ਼ੇਬ ਨੂੰ ਰੋਕਿਆ ਵੀ ਅਜ਼ਮਤ ਵਾਲੇ ਲੋਕਾਂ ਨੂੰ ਇਸ ਤਰ੍ਹਾਂ ਕਰਨਾ ਠੀਕ ਨਹੀਂ, ਤੁਸੀਂ ਇਹਦੇ ਬਾਰੇ ਇੱਕ ਵਾਰੀ ਫਿਰ ਫੈਸਲਾ ਕਰੋ, ਫਿਰ ਮੁੜ ਵਿਚਾਰ ਕਰੋ। ਤੋ ਔਰੰਗਜ਼ੇਬ ਨੇ ਉਹਨਾਂ ਨੂੰ ਕਿਹਾ ਵੀ ਚੰਗਾ ਰਾਮ ਸਿੰਘ, ਤੂੰ ਇਹਨਾਂ ਨੂੰ ਆਪਣੀ ਮਿਸਲ ਵਿੱਚ ਲੈ ਜਾ। ਮਿਸਲ ਦਾ ਮਤਲਬ ਹੁੰਦਾ ਵੀ ਜਿਹੜੀ ਉਹਨਾਂ ਦੀ, ਜਿੱਥੇ ਉਹਨਾਂ ਦੀ ਫੌਜ ਰਹਿੰਦੀ ਹੈ ਜਾਂ ਕੈਦੀ ਉਹਨਾਂ ਦੇ ਰਹਿੰਦੇ ਨੇ, ਉਹਨਾਂ ਦੀ ਜਿਹੜੀ ਆਪਣੀ ਜਿਹੜੀ ਵਲਗਨ ਹੈ ਉਹਨਾਂ ਦੇ ਇਲਾਕਾ। ਤੋ ਗੁਰੂ ਤੇਗ ਬਹਾਦਰ ਸਾਹਿਬ ਅਤੇ ਸਾਰਿਆਂ ਨੂੰ ਰਾਜਾ ਰਾਮ ਸਿੰਘ ਮਿਰਜ਼ਾ ਦੀ ਹਵਾਲਾਤ ਵਿੱਚ, ਉਹਨਾਂ ਦੀ ਇਲਾਕੇ ਵਿੱਚ, ਉਹਨਾਂ ਦੇ ਜਿੱਥੇ ਘਰ ਸੀ ਉੱਥੇ ਭੇਜ ਦਿੱਤਾ ਗਿਆ, ਉਹਨਾਂ ਦੀ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਤੋ ਕੁਝ ਦਿਨਾਂ ਤੋਂ ਬਾਅਦ ਤਕਰੀਬਨ ਇਹ ਗੱਲ ਦਸੰਬਰ 1665 ਦੀ ਹੈ, ਕਿਉਂਕਿ ਸਾਡੇ ਕੋਲ ਹਿਸਟਰੀ ਚਾਹੁੰਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਟੋਟਲ ਹਿਰਾਸਤ ਦੇ ਦਿਨ 2 ਮਹੀਨੇ ਅਤੇ 3 ਦਿਨ ਸਨ। ਜਿਹੜੀ ਪਹਿਲੀ ਹਿਰਾਸਤ ਹੋਈ ਆ ਉਹਨਾਂ ਦੀ, ਇਹ ਜੰਗਲ ਵਿੱਚ ਸ਼ਿਕਾਰ ਕਰਨ ਦੇ ਮਸਲੇ ਵਿੱਚ ਹੋਈ ਆ, ਇਹ ਬਹੁਤ ਘੱਟ ਲੋਕਾਂ ਨੂੰ ਪਤਾ, ਬਹੁਤ ਘੱਟ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ। ਸ਼ਾਇਦ ਇਹਦਾ ਕਾਰਨ ਇਹ ਹੋਵੇ ਵੀ ਕਈ ਵਾਰ ਵੱਡੀਆਂ ਘਟਨਾਵਾਂ ਥੱਲੇ ਦੱਬ ਜਾਂਦੀਆਂ ਇਹੋ ਜਿਹੀਆਂ ਛੋਟੀਆਂ ਘਟਨਾਵਾਂ, ਪਰ 2 ਮਹੀਨੇ ਦਾ ਸਮਾਂ ਕਾਫੀ ਲੰਬਾ ਹੁੰਦਾ ਅਤੇ ਇਹ ਫਿਰ 2 ਮਹੀਨੇ ਉੱਥੇ ਮਿਰਜ਼ਾ ਰਾਜਾ ਜੈ ਸਿੰਘ ਦੇ ਬੇਟੇ ਕੋਲ ਹੀ ਰਹੇ। ਹਾਂਜੀ, ਇਸ ਤਰ੍ਹਾਂ ਵੀ 2 ਮਹੀਨੇ 3 ਦਿਨ ਬੰਦੇ ਜਿੱਦਣ ਤਮਤਾਨ ਤੋਂ ਗ੍ਰਿਫਤਾਰ ਕੀਤਾ ਸੀ। ਠੀਕ ਹੈ। ਉੱਥੋਂ ਲੈ ਕੇ ਦਿੱਲੀ ਤੱਕ ਰਹਿਣ ਤੱਕ 2 ਮਹੀਨੇ 3 ਬੰਦੇ ਆ, ਵਿਚਕਾਰਲਾ ਸਫ਼ਰ ਵੀ ਅਤੇ ਉੱਥੇ ਜਾਣਾ ਆਉਣਾ ਵੀ, ਇਹਦੇ 'ਚ ਦੌਰਾਨ ਵੀ
ਅਤੇ ਰਾਜਾ ਰਾਮ ਸਿੰਘ ਮਿਰਜ਼ਾ ਕੋਲ ਰਹਿਣਾ ਵੀ ਮੇਰਾ ਅੰਦਾਜ਼ਾ ਵੀ 10 ਕੁ ਦਿਨ ਉਹਨਾਂ ਨੂੰ ਉੱਥੋਂ ਉੱਥੇ ਆਉਣ ਤੱਕ ਲੱਗੇ ਹੋਣਗੇ, ਬਾਕੀ 1 ਮਹੀਨਾ ਅਤੇ 23 ਦਿਨ ਜਿਹੜੇ ਨੇ ਉਹ ਰਾਮ ਸਿੰਘ ਮਿਰਜ਼ਾ ਦੇ ਘਰ ਵਿੱਚ ਰਹੇ ਸਨ। ਠੀਕ ਹੈ। ਤੋ ਰਾਮ ਸਿੰਘ ਮਿਰਜ਼ਾ ਨੇ ਔਰੰਗਜ਼ੇਬ ਤੋਂ ਇਜਾਜ਼ਤ ਲਏ ਬਿਨਾਂ ਹੀ ਉਹਨਾਂ ਨੂੰ ਰਿਹਾਅ ਕਰ ਦਿੱਤਾ। ਠੀਕ ਹੈ, ਵੀ ਮੈਂ ਆਪੇ ਗੱਲ ਕਰ ਲਵਾਂਗਾ, ਗੁਰੂ ਸਾਹਿਬ ਤੁਸੀਂ ਜਾਓ। ਅਤੇ ਗੁਰੂ ਸਾਹਿਬ ਉੱਥੋਂ ਪ੍ਰਚਾਰ ਦੌਰੇ ਵਾਸਤੇ ਫਿਰ ਯੂਪੀ, ਬਿਹਾਰ, ਬੰਗਾਲ ਔਰ ਆਸਾਮ ਵੱਲ ਚੱਲ ਪਏ ਆ। ਠੀਕ ਹੈ। ਇਹ ਦਿੱਲੀ ਤੋਂ ਵਾਪਸ ਨਹੀਂ ਆਏ, ਇੱਧਰ ਚੱਕ ਨਾਨਕੀ ਵਾਲੇ ਪਾਸੇ ਨਹੀਂ ਆਏ। ਇਹ ਗੁਰੂ ਗੁਰਗੱਦੀ ਮਿਲਣ ਤੋਂ ਬਾਅਦ ਜਿਹੜਾ ਦੂਜੀ ਵਾਰ ਦੌਰਾ ਕੀਤਾ ਹੈ ਉਹ ਦਿੱਲੀ ਤੋਂ ਹੀ ਫਿਰ ਸ਼ੁਰੂ ਕਰ ਲਿਆ ਉਹਨਾਂ? ਬਿਲਕੁਲ, ਉਹ ਦਿੱਲੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਇਸ ਪਾਸੇ ਵੱਲ ਇਲਾਹਾਬਾਦ, ਬਨਾਰਸ, ਮਿਰਜ਼ਾਪੁਰ, ਸਸਰਾਮ, ਗਯਾ ਔਰ ਰੰਗਾ ਮਾਟੀ ਤੱਕ ਗਏ ਨੇ। ਠੀਕ ਹੈ ਜੀ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਤ੍ਰਿਪੁਰਾ ਅਤੇ ਇਸ ਬੈਲਟ ਵਿੱਚ ਵੀ, ਢਾਕਾ ਵਿੱਚ ਵੀ, ਇਹ ਸਾਰੇ ਪਾਸੇ 'ਚ। ਉਦੋਂ ਬੰਗਾਲ ਇੱਕੋ ਹੀ ਸੀ, ਬੰਗਲਾਦੇਸ਼ ਅਜੇ ਨਹੀਂ ਸੀ ਨਾ ਬਣਿਆ, ਬੰਗਲਾਦੇਸ਼ ਤਾਂ 1971 'ਚ ਬਣਿਆ। ਤੋ ਬੰਗਾਲ ਦੇ ਸਾਰੇ ਇਲਾਕੇ ਵਿੱਚ, ਢਾਕਾ ਤੱਕ, ਸਿਲਹਟ ਤੱਕ, ਇਹ ਸਾਰੇ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਧਰਮ ਦਾ ਪ੍ਰਚਾਰ ਕਰਦੇ ਰਹੇ ਨੇ। ਉਸ ਵੇਲੇ ਵੀ ਫਿਰ ਪਰਿਵਾਰ ਨਾਲ ਹੀ ਸੀ ਉਹਨਾਂ ਦਾ ਨਾ? ਮਾਤਾ ਗੁਜਰੀ ਉਹਨਾਂ ਦੇ ਨਾਲ ਹੀ ਸਨ। ਠੀਕ ਹੈ। ਹਾਂਜੀ। ਇੱਧਰ ਪੂਰਬ ਵਾਲੇ ਪਾਸੇ, ਹਾਂਜੀ, ਇੱਧਰ ਵੀ ਕਾਫੀ ਅਹਿਮ ਘਟਨਾਵਾਂ ਵਾਪਰੀਆਂ। ਕਹਿੰਦੇ ਰਾਜਿਆਂ ਦਾ ਕੋਈ ਆਪਸੀ ਸੀਗਾ ਝਗੜਾ, ਉਹ ਨਿਬੇੜਿਆ ਗੁਰੂ ਮਹਾਰਾਜ ਨੇ, ਇਹ ਇਸ ਦੌਰੇ ਦੀ ਗੱਲ ਹੈ? ਬਿਲਕੁਲ, ਇਸ ਤਰ੍ਹਾਂ ਹੈ, ਗੁਰੂ ਤੇਗ ਬਹਾਦਰ ਸਾਹਿਬ ਨੂੰ ਰਿਹਾਅ ਕਰਨ ਦਾ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਵੀ ਰਾਮ ਸਿੰਘ ਨੇ ਆਪਣੀ ਮਰਜ਼ੀ ਨਾਲ ਹੀ ਤੋੜ ਦਿੱਤਾ ਹੈ, ਤਾਂ ਉਹਨੇ ਦਰਬਾਰ ਵਿੱਚ ਸੱਦਿਆ ਅਤੇ ਉਸ ਤੋਂ ਕਾਰਨ ਪੁੱਛਿਆ, ਤਾਂ ਉਹ ਕਹਿਣ ਲੱਗਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਗਲਤ ਘਟਨਾ ਨਹੀਂ ਮਿਲੇਗੀ, ਆਪਣੀ ਗਰੰਟੀ 'ਤੇ ਮੈਂ ਭੇਜਿਆ। ਹਾਂਜੀ। ਤੋ ਔਰੰਗਜ਼ੇਬ ਇਸ ਗੱਲ 'ਤੇ ਖਫਾ ਹੋਇਆ ਅਤੇ ਉਹ ਚਾਹੁੰਦਾ ਸੀ ਵੀ ਰਾਮ ਸਿੰਘ ਨੂੰ ਇਸ ਦੀ ਸਜ਼ਾ ਦਿੱਤੀ ਜਾਏ। ਉਹਨਾਂ ਦਿਨਾਂ 'ਚ ਆਸਾਮ ਦੇ ਰਾਜੇ ਨੇ ਬਗਾਵਤ ਕੀਤੀ ਹੋਈ ਸੀ। ਠੀਕ ਹੈ। ਉਹ ਪਹਿਲਾਂ ਵੀ ਬਗਾਵਤ ਕਰ ਚੁੱਕਾ ਸੀ ਅਤੇ ਔਰੰਗਜ਼ੇਬ ਨੇ ਆਪਣੀ 2 ਵਾਰ ਫੌਜ ਭੇਜੀ ਹੈ, 2ਵੇਂ ਵਾਰੀ ਫੌਜ ਹਾਰ ਕੇ ਆ ਗਈ ਸੀ। ਠੀਕ ਹੈ। ਹੁਣ ਉਹਨੇ ਸੋਚਿਆ ਵੀ ਰਾਮ ਸਿੰਘ ਮਿਰਜ਼ਾ ਨੂੰ ਭੇਜਿਆ ਜਾਏ, ਵੀ ਜੇ ਤਾਂ ਇਹ ਹਾਰ ਕੇ ਮਰ ਗਿਆ ਤਾਂ ਸਮਝਾਂਗਾ ਮੈਂ ਸਜ਼ਾ ਦੇ ਦਿੱਤੀ ਹੈ, ਜੇ ਜਿੱਤ ਕੇ ਆ ਗਿਆ ਤਾਂ ਮੈਂ ਇਹਦੀ ਗਲਤੀ ਨੂੰ ਮਾਫ਼ ਕਰ ਦਿਆਂਗਾ। ਰਾਮ ਸਿੰਘ ਮਿਰਜ਼ਾ ਇੱਕ ਗਲਤੀ ਹੋਰ ਵੀ ਕਰ ਚੁੱਕਾ ਸੀ ਇਸ ਤੋਂ ਪਹਿਲਾਂ। ਸ਼ਿਵਾ ਜੀ ਮਰੱਟਾ ਵੀ ਜਿਹੜਾ ਨਾ, ਉਹ ਵੀ ਔਰੰਗਜ਼ੇਬ ਨਾਲ ਸਮਝੌਤਾ ਕਰਨ ਤੋਂ ਬਾਅਦ ਇੱਥੇ ਆ ਗਿਆ ਸੀ, ਉਹ ਵੀ ਰਾਮ ਸਿੰਘ ਮਿਰਜ਼ਾ ਦੀ ਹਿਰਾਸਤ ਵਿੱਚ ਸੀਗਾ ਅਤੇ ਉਹਨੂੰ ਵੀ ਇਸਨੇ, ਔਰੰਗਜ਼ੇਬ ਸਮਝਦਾ ਸੀ ਉਹਨੂੰ ਵੀ ਇਹਨੇ ਭਜਾਇਆ, ਹਾਲਾਂਕਿ ਉਹ ਫਲਾਂ ਦੇ ਟੋਕਰੇ 'ਚ ਬੈਠ ਕੇ ਅਤੇ ਭੱਜ ਗਿਆ ਸੀ। ਠੀਕ ਹੈ। ਤੋ ਪਰ ਜਿਵੇਂ ਇਹਦੇ ਲੱਗ ਗਿਆ ਵੀ ਇਹਨੇ ਭਜਾਇਆ, ਬਿਲਕੁਲ ਠੀਕ, ਇਹਦੇ ਜ਼ਿੰਮੇ ਲੱਗਾ ਸੀ। ਤੋ ਔਰੰਗਜ਼ੇਬ ਇਹਨੂੰ ਸਜ਼ਾ ਦੇਣੀ ਚਾਹੁੰਦਾ ਸੀ ਵੀ ਜੇ ਤਾਂ ਇਹ ਜਿੱਤ ਕੇ ਆ ਗਿਆ ਤਾਂ ਮੈਂ ਇਹਦੀਆਂ 2 ਗਲਤੀਆਂ ਮਾਫ਼ ਸਮਝਾਂਗਾ ਅਤੇ ਜੇ ਮਰ ਗਿਆ ਤਾਂ ਇਹਨੂੰ ਸਜ਼ਾ ਮਿਲ ਜਾਏਗੀ। ਬਿਲਕੁਲ। ਰਾਮ ਸਿੰਘ ਮਿਰਜ਼ਾ ਜਿਹੜਾ ਉਸ ਪਾਸੇ ਵੱਲ ਤੁਰ ਪਿਆ ਅਤੇ ਆਪਣੀ ਫੌਜ ਲੈ ਗਿਆ, ਬਹੁਤੀ ਫੌਜ ਉਹਨੇ ਰਾਜਪੂਤ ਫੌਜ ਰੱਖੀ ਹੈ ਤਾਂ ਜੋ ਉਹਨੂੰ ਇਹ ਸੀਗਾ ਵੀ ਜੇ ਮੈਂ ਮੁਗਲ ਫੌਜ ਲੈ ਕੇ ਜਾਵਾਂਗਾ ਤਾਂ ਹਾਲਾਤ ਹੋਰ ਹੋਣਗੇ, ਕਿਉਂਕਿ ਆਸਾਮ ਦਾ ਰਾਜਾ ਵੀ ਜਿਹੜਾ ਨਾ ਉਹ ਹਿੰਦੂ ਸੀ, ਚੱਕਰਧਵਸਿਓਂ। ਚੱਕਰਧਵਸਿਓਂ ਨੂੰ ਜਦੋਂ ਹਿੰਦੂ ਫੌਜ ਨਾਲ ਟਕਰਾਏਗੀ ਤਾਂ ਰਾਮ ਸਿੰਘ ਅਤੇ ਔਰੰਗਜ਼ੇਬ ਦੋਨਾਂ ਨੇ ਇਹ ਮਹਿਸੂਸ ਕੀਤਾ ਵੀ ਇਹ ਪੁਜੀਸ਼ਨ ਵੱਖਰੀ ਹੋਏਗੀ, ਉਹ ਧਰਮ ਦੇ ਨਾਂ 'ਤੇ ਇੱਕ ਦੂਜੇ ਨੂੰ ਨਹੀਂ ਮਾਰਨਗੇ। ਹਾਂਜੀ। ਇੱਥੋਂ ਤੁਰਦਾ ਰਾਮ ਸਿੰਘ ਪਟਨਾ ਪਹੁੰਚ ਗਿਆ, ਕਿਉਂਕਿ ਮਾਤਾ ਪੁਸ਼ਪਾਵਤੀ ਨੇ ਉਹਨੂੰ ਕਹਿ ਦਿੱਤਾ ਸੀ, ਪੁਸ਼ਪਾ ਦੇਵੀ ਨੇ, ਬਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੂੰ ਭੇਜਿਆ ਅਤੇ ਉਹ ਉੱਧਰ ਗਏ ਆ ਅਤੇ ਉਹਨਾਂ ਦੀ ਮਦਦ ਜ਼ਰੂਰ ਲਈ, ਕਿਉਂਕਿ ਉੱਥੇ ਉਹਨਾਂ ਦਾ ਰਾਜ ਮਹਿਲਾਂ ਵਿੱਚ ਨਿਵਾਸ ਹੁੰਦਾ ਹੈ, ਰਾਜੇ ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਸਿੱਖੀ ਦੇ ਵਿੱਚ ਸ਼ਾਮਿਲ ਨੇ ਬਹੁਤ ਸਾਰੇ ਵੱਡੇ ਵੱਡੇ ਬੰਦੇ, ਅਤੇ ਜੇ ਹੋ ਸਕੇ ਤਾਂ ਉਹਨਾਂ ਦੀ ਮਦਦ ਦੇ ਨਾਲ ਸਮਝੌਤਾ ਕਰਕੇ ਉਸ ਰਾਜੇ ਨੂੰ ਮਨਾ ਲਵੀਂ, ਨਹੀਂ ਤਾਂ ਗੁਰੂ ਸਾਹਿਬ ਦੇ ਸਿੱਖ ਤਾਂ ਤੇਰੀ ਮਦਦ ਕਰਨਗੇ। ਤੋ ਜਾ ਕੇ ਪਟਨੇ ਗੁਰੂ ਸਾਹਿਬ ਨੂੰ ਮਿਲਿਆ ਅਤੇ ਗੁਰੂ ਸਾਹਿਬ ਨੇ ਰਾਜਾ ਰਾਮ ਸਿੰਘ ਅਤੇ ਚੱਕਰਧਵਜ ਸਿੰਘ ਵਿੱਚ ਬੜਾ ਦੋਸਤਾਨਾ ਸਮਝੌਤਾ ਕਰਵਾ ਦਿੱਤਾ ਹੈ ਅਤੇ ਇਹਦੇ ਨਾਲ ਹਜ਼ਾਰਾਂ ਫੌਜਾਂ ਜਿਹੜੀਆਂ ਲੜ ਕੇ ਮਰਨੀਆਂ ਸਨ ਉਹ ਬਚ ਗਈਆਂ। ਬਿਲਕੁਲ, ਇਹ ਇੱਕ ਬਹੁਤ ਵੱਡਾ ਕਦਮ ਸੀ, ਕਿਉਂਕਿ ਜੰਗ ਦੇ ਵਿੱਚ ਸਦਾ ਦੋਹਾਂ ਤਰ੍ਹਾਂ ਦਾ ਹੀ ਨੁਕਸਾਨ ਹੁੰਦਾ, ਕਹਿੰਦੇ ਜਿਹੜਾ ਜਿੱਤਣ ਵਾਲਾ ਉਹ ਵੀ ਅਸਲ 'ਚ ਹਾਰਿਆ ਹੀ ਹੁੰਦਾ, ਪਰ ਇਹ ਜਿਹੜਾ ਸਮਝੌਤਾ ਅਤੇ ਉਹ ਵੀ ਦੋਹਾਂ ਦਾ ਮਾਣ ਸਨਮਾਨ ਕਾਇਮ ਰੱਖਦਿਆਂ ਹੋਇਆਂ ਕਰਵਾਉਣਾ, ਬਿਲਕੁਲ ਇਹ ਬਹੁਤ ਵੱਡੀ ਗੱਲ ਹੈ। ਜਦੋਂ ਜੰਗ ਹੁੰਦੀ ਮਾਇਤਾਂ ਤਾਂ ਹੁੰਦੀਆਂ ਨੇ, ਮੌਤਾਂ ਤਾਂ ਦੋਨੇ ਪਾਸੇ ਹੁੰਦੀਆਂ ਨੇ, ਕਿਸੇ ਪਾਸੇ ਜ਼ਿਆਦਾ ਕਿਸੇ ਪਾਸੇ ਘੱਟ, ਹਾਰਨ ਵਾਲੇ ਨੂੰ ਮੌਤਾਂ ਦਾ ਸੋਗ ਜ਼ਿਆਦਾ ਹੁੰਦਾ, ਜਿੱਤਣ ਵਾਲੇ ਨੂੰ ਘੱਟ ਹੁੰਦਾ, ਪਰ ਮੌਤ ਤਾਂ ਮੌਤ ਹੀ ਹੈ। ਸੋ ਇੱਥੇ ਹਜ਼ਾਰਾਂ ਬੰਦਿਆਂ ਦੇ ਮਰਨ ਦੀ ਆਸ ਸੀ, ਕਿਉਂਕਿ ਇਹ ਜੰਗ ਬਹੁਤ ਜੰਗਜੂ ਲੋਕ ਸਨ, ਆਸਾਮ ਵਾਲੇ ਵੀ ਅਤੇ ਰਾਜਪੂਤ ਵੀ, ਕਿਉਂਕਿ ਇਹਨਾਂ ਨੇ ਡਟ ਕੇ ਲੜਨਾ ਸੀ। ਅਤੇ ਜਦੋਂ ਇੰਨੀਆਂ ਮੌਤਾਂ ਦਾ ਤੋਂ ਬਚਾਅ ਹੋ ਗਿਆ ਅਤੇ ਦੋਨੇ ਫੌਜਾਂ ਬੜੀਆਂ ਖੁਸ਼ ਹੋਈਆਂ ਵੀ ਜਾਨਾਂ ਸਾਡੀਆਂ ਬਚ ਗਈਆਂ ਨੇ, ਅਤੇ ਉਹਨਾਂ ਨੇ ਗੁਰੂ ਸਾਹਿਬ ਤੋਂ
ਸਿੱਖਿਆ ਮੰਗੀ ਵੀ ਸਾਨੂੰ ਇਸ ਮੌਕੇ 'ਤੇ ਕੋਈ ਹੁਕਮ ਦਿਓ, ਅਸੀਂ ਕੁਛ ਕਰਨਾ ਚਾਹੁੰਦੇ ਹਾਂ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਆਹ ਥਾਂ ਐਸੀ ਠੇਰੀ ਹੈ ਇੱਕ ਜਿੱਥੇ ਗੁਰੂ ਨਾਨਕ ਸਾਹਿਬ ਕਿਸੇ ਜ਼ਮਾਨੇ ਵਿੱਚ ਆਏ ਸਨ, ਅਤੇ ਉਹਨਾਂ ਦੀ ਯਾਦ ਇੱਕ ਛੋਟਾ ਜਿਹਾ ਮੰਜੀਸਾ ਬਣਿਆ, ਅਤੇ ਆਪਾਂ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਉਸਾਰੀਏ। ਠੀਕ ਹੈ, ਕਿਉਂਕਿ ਆਲੇ ਦੁਆਲੇ ਸਾਰੀਆਂ ਜਿਹੜੀਆਂ ਖੱਡਾਂ ਸਨ, ਤਾਂ ਉਹਨਾਂ ਹਜ਼ਾਰਾਂ ਫੌਜੀਆਂ ਨੇ ਆਪਣੀਆਂ ਢਾਲਾਂ ਹਾਂਜੀ ਵਿੱਚ ਮਿੱਟੀ ਭਰ ਭਰ ਕੇ ਆਲੇ ਦੁਆਲੇ ਲਿਆ ਕੇ ਉਹ ਬੜੀ ਵੱਡੀ ਠੇਰੀ ਬਣਾ ਕੇ ਉੱਥੇ ਗੁਰਦੁਆਰਾ ਬਣਾਇਆ, ਜਿਹੜਾ ਗੁਰਦੁਆਰਾ ਤੁਬੜੀ ਸਾਹਿਬ ਦੇ ਨਾਂ 'ਤੇ ਅੱਜ ਵੀ ਮਸ਼ਹੂਰ ਹੈ। ਇਹ ਤੁਬੜੀ ਸਾਹਿਬ ਦੀ ਥਾਂ ਜਿਹੜੀ ਹੈ, ਉਹਨਾਂ ਹਜ਼ਾਰਾਂ ਫੌਜੀਆਂ ਨੇ ਢਾਲਾਂ ਵਿੱਚ ਮਿੱਟੀ ਲਿਆ ਕੇ ਹੱਥਾਂ ਨਾਲ ਮਿੱਟੀ ਚੁੱਕ ਚੁੱਕ ਕੇ ਲਿਆ ਕੇ ਬਣਾਇਆ ਸੀ। ਇਹ ਉਹਨਾਂ ਦੀ ਯਾਦਗਾਰ ਵੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦਗਾਰ ਵੀ ਹੈ, ਗੁਰੂ ਨਾਨਕ ਸਾਹਿਬ ਦੀ ਯਾਦਗਾਰ ਵੀ ਹੈ, ਅਤੇ ਰਾਜਾ ਰਾਮ ਸਿੰਘ ਮਿਰਜ਼ਾ ਦੀ ਯਾਦਗਾਰ ਵੀ ਹੈ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਰਿਹਾਅ ਕੀਤਾ ਸੀ। ਤੋ ਇਹ ਇੱਕ ਸਿੱਖ ਹਿਸਟਰੀ ਵਿੱਚ ਅਹਿਮ ਜਗ੍ਹਾ ਬਣਦੀ ਹੈ। ਬਿਲਕੁਲ, ਜਦੋਂ ਆਸਾਮ ਵਾਲੇ ਪਾਸੇ ਨੂੰ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ, ਤਾਂ ਉਹਨਾਂ ਦਾ ਪਰਿਵਾਰ ਭਾਵ ਮਾਤਾ ਗੁਜਰੀ ਜੀ ਮੇਰਾ ਖਿਆਲ ਆ ਇੱਥੇ ਪਟਨਾ ਸਾਹਿਬ ਰਹਿ ਪਏ ਸੀ। ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ 1656 ਵਿੱਚ ਕੀਰਤਪੁਰ ਸਾਹਿਬ ਤੋਂ ਆਸਾਮ ਬੰਗਾਲ ਬਿਹਾਰ ਦੇ ਦੌਰੇ 'ਤੇ ਆਏ ਸਨ। ਮਾਤਾ ਗੁਜਰੀ ਉਦੋਂ ਵੀ ਉਹਨਾਂ ਦੇ ਨਾਲ ਹੀ ਸਨ, ਹਾਂਜੀ, ਮਾਤਾ ਨਾਨਕੀ ਵੀ ਉਹਨਾਂ ਦੇ ਨਾਲ ਸਨ। ਤੋ ਇਸ ਕਰਕੇ ਮਾਤਾ ਗੁਜਰੀ ਜਦੋਂ ਪਟਨੇ ਸਾਹਿਬ ਪਹੁੰਚੇ ਨੇ, ਤਾਂ ਇਹ ਪਟਨਾ ਸਾਹਿਬ ਉਦੋਂ ਦੇ ਹੀ ਰਹਿੰਦੇ ਆ। ਠੀਕ ਹੈ, 64 ਵਿੱਚ ਨਾਲ ਨਹੀਂ ਗਏ। ਹਾਂਜੀ, ਮਾਤਾ ਗੁਜਰੀ ਅਤੇ ਮਾਤਾ ਨਾਨਕੀ ਪਹਿਲਾਂ ਹੀ ਉੱਥੇ ਸਨ। ਠੀਕ ਹੈ, ਅਤੇ ਇੱਕ ਜਿਹੜਾ ਭੁਲੇਖਾ ਪੈਂਦਾ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਨਮ ਦੀ ਤਾਰੀਖ ਬਾਰੇ, ਹਾਂਜੀ, ਉਹ ਮਸਲਾ ਇੱਥੇ ਹੱਲ ਹੁੰਦਾ ਹੈ। ਮੇਰੇ ਕੋਲ ਜੋ ਸਹੀ ਸੋਮੇ ਹਨ ਉਹਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਦਾ ਜੀ ਦਾ ਜਨਮ ਹੈ 18 ਦਸੰਬਰ 1661 ਦਾ। ਠੀਕ ਹੈ, ਅਤੇ ਕੁਝ ਸੋਮੇ ਉਹਨੂੰ 22 ਦਸੰਬਰ 1666 ਵੀ ਕਹਿੰਦੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ 1656 ਦੇ ਉੱਥੇ ਪਰਿਵਾਰ ਸਮੇਤ ਰਹਿ ਰਹੇ ਸਨ, ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਨਮ 1661 ਵਿੱਚ ਉੱਥੇ ਹੋਇਆ ਸੀ। ਅਤੇ ਜਦੋਂ ਉਹ ਆਏ ਨੇ, ਉਹਨਾਂ ਨੂੰ ਕਿਉਂਕਿ ਬਹੁਤ ਸਾਰੀ ਜ਼ਬਾਨ ਉੱਥੋਂ ਦੀ ਆਉਂਦੀ ਸੀ, ਅਤੇ ਉਹ ਜ਼ਬਾਨ 3 ਸਾਲ ਦੀ ਉਮਰ ਵਿੱਚ ਨਹੀਂ ਆ ਗਈ ਹੋਵੇਗੀ, 9 ਸਾਲ ਦੀ ਉਮਰ ਵਿੱਚ ਆਈ ਹੋਵੇਗੀ। 3 ਸਾਲ ਦੀ ਉਮਰ ਵਿੱਚ ਬੱਚਾ ਇੰਨੀਆਂ ਜ਼ਬਾਨਾਂ ਨਹੀਂ ਸਿੱਖ ਸਕਦਾ, ਇੰਨਾ ਗਿਆਨ ਹਾਸਲ ਨਹੀਂ ਕਰ ਸਕਦਾ। ਤੋ ਮਾਤਾ ਗੁਜਰੀ ਅਤੇ ਬਾਕੀ ਪਰਿਵਾਰ ਜਿਹੜਾ ਉਹ ਸਾਰੇ ਦਾ ਸਾਰਾ 1656 ਤੋਂ ਹੀ ਪਟਨਾ ਸਾਹਿਬ 'ਚ ਰਹਿ ਰਿਹਾ ਸੀ। ਇਸੇ ਕਰਕੇ ਦਸਮ ਪਾਤਸ਼ਾਹ ਦਾ ਜਨਮ ਪਟਨਾ ਸਾਹਿਬ ਵਿੱਚ ਹੋਇਆ। ਹਾਂਜੀ, ਇਹ ਕਿਹਾ ਜਾਂਦਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਅੱਗੇ ਹੋਏ ਸੀ ਉਸ ਤੋਂ। ਬਿਲਕੁਲ, ਆਸਾਮ 'ਚ ਪ੍ਰਚਾਰ ਕਰਨ ਗਏ ਹੋਏ ਸਨ, ਅਤੇ ਉਹਨਾਂ ਨੂੰ ਕਾਫੀ ਦੇਰ ਬਾਅਦ ਸੁਨੇਹਾ ਪਹੁੰਚਿਆ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਨਮ ਦਾ। ਹਾਂਜੀ ਹਾਂਜੀ ਹਾਂਜੀ, ਪਟਨਾ ਸਾਹਿਬ 'ਚ 1661 ਦੇ ਜਨਮ ਦੀ ਇੱਕ ਹੋਰ ਵੀ ਸਾਡੇ ਕੋਲ ਨਿਸ਼ਾਨੀ ਹੈ ਕਿ ਇੱਕ ਛੋਟੀ ਜਿਹੀ ਯਾਦਗਾਰ ਉੱਥੇ ਬਣੀ ਹੈ 1664 ਦੀ, ਜਿਹਦੇ 'ਚ ਲਿਖਿਆ ਗੋਬਿੰਦ ਦਾਸ ਦੀ ਯਾਦ ਵਿੱਚ। ਜਨਮ ਤੋਂ 2 ਸਾਲ ਪਹਿਲਾਂ ਇਹ ਯਾਦਗਾਰ ਨਹੀਂ ਬਣ ਸਕਦੀ, ਕੁਦਰਤੀ ਤੌਰ ਤੇ ਬਾਅਦ 'ਚ, ਤੇ ਗੋਬਿੰਦ ਦਾਸ ਨਾਮ ਵੀ ਨਹੀਂ ਰੱਖਿਆ ਜਾ ਸਕਦਾ। ਕਈ ਥਾਵਾਂ 'ਤੇ ਗੋਬਿੰਦ ਰਾਏ ਮਿਲਦਾ ਹੈ, ਪਰ ਜਿਹੜੇ ਸਾਡੇ ਪੁਰਾਣੇ ਸੋਮੇ ਨੇ ਉਹਦੇ 'ਚ ਗੋਬਿੰਦ ਦਾਸ ਮਿਲਦਾ, ਔਰ ਉਸ ਸਿੱਲ ਦੇ ਉੱਤੇ ਵੀ ਗੋਬਿੰਦ ਦਾਸ ਲਿਖਿਆ ਹੋਇਆ ਹੈ। ਸੋ 1661 ਵਿੱਚ ਉੱਥੇ ਜਨਮ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ 9 ਸਾਲ ਉੱਥੇ ਰਹੇ ਆ। ਜਦੋਂ 1664 'ਚ ਗੁਰੂ ਤੇਗ ਬਹਾਦਰ ਸਾਹਿਬ ਵਾਪਸ ਆਏ ਨੇ, ਦਿੱਲੀ ਆਏ ਨੇ, ਮਾਤਾ ਗੁਜਰੀ ਨਾਲ ਨਹੀਂ ਆਏ। ਠੀਕ ਹੈ, ਮਾਤਾ ਗੁਜਰੀ, ਭਾਈ ਚੌਪਾ ਸਿੰਘ ਚੌਪਤ ਰਾਏ ਉਹਦਾ ਨਾਂ ਸੀ, ਮਾਤਾ ਨਾਨਕੀ, ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹਨਾਂ ਨੇ ਮਾਤਾ ਗੁਜਰੀ ਅਤੇ ਬੱਚੇ ਨੂੰ ਉੱਥੇ ਛੱਡ ਕੇ ਅਤੇ ਆਪ ਵਾਪਸ ਆ ਗਏ ਨੇ। ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਆਏ ਨੇ, ਮਾਤਾ ਗੁਜਰੀ ਨਹੀਂ ਆਏ। ਭਾਵ ਉਧਰੋਂ ਵਾਪਸ ਆਉਂਦੇ ਹੋਏ ਕੁਝ ਦੇਰ ਉੱਥੇ ਰੁਕੇ ਹੋਣਗੇ ਗੁਰੂ ਤੇਗ ਬਹਾਦਰ ਸਾਹਿਬ ਪਟਨੇ, ਹਾਂਜੀ, ਅਤੇ ਆਪਣੇ ਬੇਟੇ ਕੋਲ ਰਹੇ ਹੋਣਗੇ। ਬਿਲਕੁਲ, ਉਸ ਤੋਂ ਬਾਅਦ ਫਿਰ ਵਾਪਸ ਆ ਗਏ ਇੱਧਰ ਪੰਜਾਬ ਵਾਲੇ ਪਾਸੇ ਨੂੰ, ਹਾਂਜੀ, ਅਤੇ ਗੋਬਿੰਦ ਰਾਏ ਜੀ ਅਤੇ ਮਾਤਾ ਗੁਜਰੀ ਜੀ ਉੱਥੇ ਰਹਿ ਪਏ, ਹਾਂਜੀ, ਅਤੇ ਮਾਤਾ ਨਾਨਕੀ ਵਾਪਸ ਆਏ। ਮਾਤਾ ਨਾਨਕੀ ਦੇ ਨਾਲ ਜਦੋਂ ਫਿਰ ਬਿਲਾਸਪੁਰ ਗਏ ਨੇ ਰਾਜਾ ਦੀਪ ਚੰਦ ਦੇ ਅੰਤਮ ਅਰਦਾਸ 'ਤੇ, ਉਸ ਤੋਂ ਬਾਅਦ ਮਾਤਾ ਨਾਨਕੀ ਦੇ ਨਾਂ 'ਤੇ ਉਹਨਾਂ ਨੇ ਨਗਰ ਵਸਾਇਆ, ਅਤੇ ਦੁਬਾਰਾ ਜਦੋਂ ਗਏ ਨੇ ਮਾਤਾ ਨਾਨਕੀ ਜਿਹੜੀ ਹੈ ਉਹਨਾਂ ਦੇ ਨਾਲ ਨੇ। ਠੀਕ ਹੈ ਜੀ, ਸੋ ਇਸ ਤਰ੍ਹਾਂ ਇਹ ਗੁਰੂ ਤੇਗ ਬਹਾਦਰ ਸਾਹਿਬ 1670 ਤੱਕ, ਹਾਂਜੀ, ਇਸ ਇਲਾਕੇ ਵਿੱਚ ਪ੍ਰਚਾਰ ਕਰਦੇ ਨੇ। 7.5 ਸਾਲ ਪਹਿਲਾਂ ਅਤੇ 4 ਸਾਲ ਹੁਣ ਦੁਬਾਰਾ ਇਸ ਇਲਾਕੇ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰਚਾਰ ਕੀਤਾ। 11.5 ਸਾਲ ਗੁਰੂ ਤੇਗ ਬਹਾਦਰ ਸਾਹਿਬ ਇਸ ਸਾਰੇ ਇਲਾਕੇ ਵਿੱਚ ਰਹੇ ਨੇ, ਯੂਪੀ, MP ਦਾ ਕੁਛ ਇਲਾਕਾ, ਬਿਹਾਰ, ਬੰਗਾਲ, ਆਸਾਮ, ਤ੍ਰਿਪੁਰਾ, ਮਣੀਪੁਰ, ਇਸ ਸਾਰੀ ਬੈਲਟ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਤੁਹਾਨੂੰ ਗੁਰਦੁਆਰੇ ਬਣੇ ਮਿਲਦੇ ਨੇ। ਇੱਕ ਬੜੀ ਅਹਿਮ ਘਟਨਾ ਇਸ ਮੌਕੇ ਦੀ ਹੈ, ਹਾਂਜੀ, ਉਹ ਇਹ ਹੈ ਕਿ ਤ੍ਰਿਪੁਰਾ ਦਾ ਰਾਜਾ, ਹਾਂਜੀ, ਰਾਮ ਰਾਏ, ਉਹਦਾ ਵੀ ਨਾਂ ਇਸ ਤਰ੍ਹਾਂ ਦਾ ਸੀ, ਰਾਮ ਸਿੰਘ ਮਿਲਦਾ,
ਅਤੇ ਰਾਮ ਰਾਏ ਵੀ ਮਿਲਦਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ। ਠੀਕ ਹੈ। ਅਤੇ ਜਿਸ ਤਰ੍ਹਾਂ ਆਮ ਕਹਾਣੀ ਪ੍ਰਚਲਿਤ ਹੈ ਵੀ ਉਸਨੇ ਕਿਹਾ ਕਿ ਮੇਰੇ ਉਹਦੇ ਦੋ ਵਿਆਹ ਹੋ ਚੁੱਕੇ ਸਨ, ਮੇਰੇ ਘਰ 'ਚ ਕੋਈ ਬੱਚਾ ਨਹੀਂ ਹੈ ਅਤੇ ਮੈਨੂੰ ਵਰ ਦਿਓ ਕਿ ਮੇਰੇ ਘਰ 'ਚ ਬੱਚਾ ਪੈਦਾ ਹੋਵੇ। ਹਾਂਜੀ ਹਾਂਜੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉਸਨੂੰ ਸਮਝਾਇਆ ਕਿ ਬੱਚੇ ਦਾ ਜਨਮ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਜਦੋਂ ਅਕਾਲ ਪੁਰਖ ਦੇਵੇਗਾ ਉਦੋਂ ਤੈਨੂੰ ਬਖਸ਼ਿਸ਼ ਹੋ ਜਾਵੇਗੀ। ਕਿਸੇ ਇਨਸਾਨ ਦੀ ਵਰ ਸਰਾਪ ਦੁਆ ਵਿੱਚ ਕੁਛ ਨਹੀਂ ਹੁੰਦਾ, ਇਹ ਅਕਾਲ ਪੁਰਖ ਅੱਗੇ ਅਰਦਾਸ ਕਰ, ਜੇ ਉਸਨੂੰ ਪਾਇਆ ਤਾਂ ਤੈਨੂੰ ਮਿਲ ਜਾਏਗਾ। ਹਾਂਜੀ। ਅਕਾਲ ਪੁਰਖ ਦੀ ਮਿਹਰ ਉਹਦੇ ਘਰ ਸੱਚੀ ਮੁੱਚੀ ਬੱਚੇ ਨੇ ਜਨਮ ਲਿਆ। ਹਾਂਜੀ। ਔਰ ਉਹਨਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਦੇ ਵਰ ਨਾਲ, ਉਹਨਾਂ ਦੀ ਆਸ਼ੀਰਵਾਦ ਨਾਲ ਇਸ ਰਤਨ ਰਾਏ, ਉਹਦੇ ਘਰ ਬੱਚੇ ਦਾ ਨਾਂ ਜਿਹੜਾ ਰੱਖਿਆ ਰਤਨ ਰਤਨ ਰਾਏ ਰੱਖਿਆ, ਤਾਂ ਉਹ ਤ੍ਰਿਪੁਰਾ ਦਾ ਰਾਜਾ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਪੱਕਾ ਸਿੱਖ ਬਣ ਗਿਆ। ਯਾਨੀ ਇੱਕ ਰਿਆਸਤ ਪੂਰੀ ਦੀ ਪੂਰੀ ਸਿੱਖਾਂ ਦੀ ਰਿਆਸਤ ਸੀ। ਠੀਕ ਹੈ। ਇੱਕ ਬੜੀ ਅਹਿਮ ਗੱਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਵੇਲੇ ਇਹ ਰਿਆਸਤ ਪੂਰੀ ਦੀ ਪੂਰੀ ਜਿਹੜੀ ਹੈ ਸਿੱਖਾਂ ਦੀ ਰਿਆਸਤ, ਕਿਉਂਕਿ ਰਾਜਾ ਸਿੱਖ ਸੀ। ਹਾਂਜੀ ਹਾਂਜੀ। ਇਹ ਵੱਖਰੀ ਗੱਲ ਹੈ ਵੀ ਇਸਨੂੰ ਅਸੀਂ ਬਾਅਦ ਵਿੱਚ ਸੰਭਾਲ ਨਹੀਂ ਸਕੇ। ਠੀਕ ਹੈ। ਸੋ ਇਸ ਤੋਂ ਬਾਅਦ 1670 'ਚ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਹ ਦਿੱਲੀ ਆਏ ਨੇ। ਇੱਕ ਦੋ ਥਾਵਾਂ 'ਤੇ ਇਹ ਵੀ ਲਿਖਿਆ ਮਿਲਦਾ ਵੀ ਉੱਥੋਂ ਆਉਂਦਿਆਂ ਰਸਤੇ ਵਿੱਚ ਆਗਰੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਂਜੀ ਹਾਂਜੀ। ਉਹ ਉਸ ਸੋਮੇ ਮੁਤਾਬਕ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਗਰੇ ਵਿੱਚ ਗ੍ਰਿਫਤਾਰ ਕਰਕੇ ਦਿੱਲੀ ਲਿਆਇਆ ਗਿਆ, ਔਰੰਗਜ਼ੇਬ ਕੋਲ ਪੇਸ਼ ਕੀਤਾ ਗਿਆ। ਅਤੇ ਉਸੇ ਵੇਲੇ ਪੁਸ਼ਪਾਵਤੀ ਉੱਥੇ ਪਹੁੰਚ ਗਈ ਹੈ, ਉਹਨੇ ਆ ਕੇ ਦੱਸਿਆ ਵੀ ਅਤੇ ਹੋਰਾਂ ਨੇ ਵੀ ਦੱਸਿਆ ਹੋਵੇਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਅਸਾਮ ਦੀ ਤੁਹਾਡੀ ਜਿੱਤ ਦਵਾਈ ਹੈ। ਹਾਂਜੀ। ਤੁਹਾਡਾ ਸਮਝੌਤਾ ਰਾਜਿਆਂ ਦਾ ਕਰਾਇਆ। ਉਸੇ ਵੇਲੇ ਔਰੰਗਜ਼ੇਬ ਨੇ ਉਹਨਾਂ ਨੂੰ ਰਿਹਾਅ ਕਰ ਦਿੱਤਾ। ਇਹ ਇੱਕ ਅੱਧੇ ਸੋਮੇ 'ਚ ਮਿਲਦਾ, ਹਾਲਾਂਕਿ ਇਹ ਗੱਲ ਬਹੁਤੀਆਂ ਥਾਵਾਂ 'ਤੇ ਕਨਫਰਮ ਨਹੀਂ ਹੁੰਦੀ। ਠੀਕ ਹੈ। ਸੋ 1670 ਵਿੱਚ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਆਏ ਨੇ ਬਕਾਲੇ, ਫਿਰ ਕੁਛ ਰਹਿਣ ਤੋਂ ਬਾਅਦ, ਕਿਉਂਕਿ ਉਹਨਾਂ ਦੇ ਨਾਲ ਇਸ ਵਕਤ ਸਿੱਖ ਸੰਗਤ ਕਾਫੀ ਸੀ, ਅਤੇ ਨਾਲ ਹੀ ਉਹ ਪਿੱਛੇ ਇਹ ਕਹਿ ਕੇ ਆਏ ਸਨ ਪਟਨੇ ਵਿੱਚ ਮਾਤਾ ਗੁਜਰੀ ਨੂੰ ਵੀ ਬੇਟੇ ਨੂੰ ਲੈ ਕੇ ਅਤੇ ਇੱਧਰ ਪੰਜਾਬ ਵਿੱਚ ਮਦਰ ਦੇਸ਼ ਵਿੱਚ ਆ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਆਪ ਤਾਂ ਸਿੱਧੇ ਚਲੇ ਗਏ ਨੇ ਬਕਾਲੇ। ਹਾਂਜੀ। ਅਤੇ ਮਾਤਾ ਗੁਜਰੀ ਗੋਬਿੰਦ ਦਾਸ ਨੂੰ ਲੈ ਕੇ ਪਹਿਲਾਂ ਆਪਣੇ ਨਾਨਕੇ ਆਈ ਹੈ ਲਖਨੌਰ ਪਿੰਡ ਵਿੱਚ। ਠੀਕ ਹੈ। ਸਾਡੇ ਕੋਲ ਹਿਸਟਰੀ 'ਚ ਇਹ ਚੀਜ਼ ਆਉਂਦੀ ਕਿ 27 ਅਗਸਤ 1670 ਦੇ ਦਿਨ ਮਾਤਾ ਗੁਜਰੀ ਅਤੇ ਗੋਬਿੰਦ ਦਾਸ ਉੱਥੇ ਲਖਨੌਰ ਵਿੱਚ ਆਪਣੇ ਉਹਦੇ ਨਾਨਕੇ ਬੈਠੇ ਸਨ। ਮੇਰ ਚੰਦ ਸੁਭਿੱਖੀ, ਲਾਲ ਚੰਦ ਦਾ ਬੇਟਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮਾਮਾ ਅਤੇ ਮਾਤਾ ਗੁਜਰੀ ਦਾ ਭਰਾ, ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜ਼ਮਰੂਦੀ ਰੰਗ ਦੀ ਦਸਤਾਰ ਸਜਾਈ ਹੈ। ਇਹ ਸਾਡੇ ਕੋਲ ਫਟਵਈਆਂ ਵਿੱਚ ਲਿਖਿਆ ਮਿਲਦਾ ਹੈ। ਉਹ ਗੱਲ 27 ਅਗਸਤ 1670 ਦੀ ਹੈ। ਕੁਝ ਦਿਨ ਰਹਿਣ ਮਗਰੋਂ ਗੁਰੂ ਗੋਬਿੰਦ ਸਿੰਘ ਸਾਹਿਬ ਅਤੇ ਮਾਤਾ ਗੁਜਰੀ ਵੀ ਜਿਹੜੇ ਬਕਾਲੇ ਚਲੇ ਗਏ ਨੇ, ਕਿਉਂਕਿ ਉਹਨਾਂ ਦਾ ਪਹਿਲਾ ਘਰ ਤਾਂ ਬਕਾਲੇ ਸੀ, ਚੱਕ ਨਾਨਕੀ ਤਾਂ ਅਜੇ ਬਣਨਾ ਸ਼ੁਰੂ ਹੋਇਆ ਸੀ, ਤਾਂ ਇੱਥੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਰਹਿਣਾ ਸ਼ੁਰੂ ਕਰ ਦਿੱਤਾ ਬਕਾਲੇ। ਹਾਂਜੀ। ਅਤੇ ਬਕਾਲੇ ਕਿੰਨੀ ਦੇਰ ਰਹਿ ਕੇ ਫਿਰ ਵਾਪਸ ਗਏ ਚੱਕ ਨਾਨਕੀ? 1672 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਫੈਸਲਾ ਕੀਤਾ ਵੀ ਚੱਕ ਨਾਨਕੀ ਚੱਲੀਏ। ਉਹਦੇ ਕਾਰਨ ਦੋ ਸਨ। ਇੱਕ ਤਾਂ ਗੁਰੂ ਗੋਬਿੰਦ ਦਾਸ ਕਹਿੰਦੇ ਸੀ ਵੀ ਮੈਂ ਆਪਣੀ ਦਾਦੀ ਦੇ ਨਾਂ 'ਤੇ ਬਣਿਆ ਪਿੰਡ ਵੇਖਣਾ ਚਾਹੁੰਦਾ। ਠੀਕ ਹੈ। ਦੂਜਾ, ਚੰਪਾ ਰਾਣੀ ਬਿਲਾਸਪੁਰ ਦੀ ਰਾਣੀ ਜਿਹੜੀ ਸੀ, ਉਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੜੀ ਵਾਰੀ ਖੱਤ ਲਿਖਿਆ ਸੀ ਕਿ ਮੇਰੀ ਰਿਆਸਤ ਵਿੱਚ ਦਰਸ਼ਨ ਦਿਓ, ਮੈਂ ਇਕੱਲੀ ਹਾਂ, ਮੇਰਾ ਮਨ ਜਿਹੜਾ ਉਹ ਬੈਰਾਗ ਵਿੱਚ ਹੈ, ਅਤੇ ਆ ਕੇ ਦਰਸ਼ਨ ਦਿਓ। ਹਾਂਜੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਫੈਸਲਾ ਕੀਤਾ ਕਿ ਆਪਾਂ ਹੁਣ ਚੱਕ ਨਾਨਕੀ ਜਾ ਕੇ ਰਹਾਂਗੇ, ਕਿਉਂਕਿ ਰਾਣੀ ਚੰਪਾ ਦੀ ਅਰਜ਼ ਦੇ ਉੱਤੇ ਆਪਾਂ ਉਹ ਨਗਰ ਵਸਾਇਆ ਸੀ। ਤਾਂ ਉਹ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਕੁਝ ਦਿਨਾਂ ਬਾਅਦ ਚਲੇ ਗਏ ਆ। ਇੱਥੇ ਦੋ ਘਟਨਾਵਾਂ ਹੋਰ ਹੋਈਆਂ ਨੇ। ਇੱਕ ਤਾਂ ਇਹ ਘਟਨਾ ਹੋਈ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ, ਗੋਬਿੰਦ ਦਾਸ ਜਿਹੜੇ ਉਸਦੇ ਸਨ, ਉਹਨਾਂ ਨੂੰ ਭਾਈ ਬੱਜਰ ਸਿੰਘ ਨੇ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕੀਤੀ ਹੈ। ਠੀਕ ਹੈ। ਕਿਉਂਕਿ ਇਸ ਵੇਲੇ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਉਮਰ ਜਿਹੜੀ ਹੈ ਉਹ ਤਕਰੀਬਨ 12-13 ਸਾਲ ਦੀ ਹੋ ਚੁੱਕੀ ਸੀ। ਜੇ ਆਪਾਂ 1666 ਮੰਨੀਏ ਤਾਂ ਉਹ 7 ਸਾਲ ਦੀ ਉਮਰ 'ਚ ਉਹਨਾਂ ਨੂੰ ਸ਼ਸਤਰ ਵਿੱਦਿਆ ਵਾਲੀ ਗੱਲ ਜਿਹੜੀ ਹੈ ਉਹ ਸਹੀ ਨਹੀਂ ਜਾਪਦੀ। ਘੋੜਸ਼ਵਾਰੀ ਅਤੇ ਸ਼ਸਤਰ ਵਿੱਦਿਆ ਦਿੱਤੀ ਵੀ ਜਾਂਦੀ, ਪਰ ਖੈਰ ਇੱਥੇ ਦਿੱਤੀ। ਔਰ ਦੂਜੀ ਘਟਨਾ ਇੱਥੇ ਜਿਹੜੀ ਹੋਈ ਹੈ ਉਹ ਇਹਨਾਂ ਦਿਨਾਂ ਵਿੱਚ ਲਾਹੌਰ ਤੋਂ ਇੱਕ ਪਰਿਵਾਰ ਗੁਰੂ ਸਾਹਿਬ ਕੋਲ ਆਇਆ, ਗੁਰੂ ਤੇਗ ਬਹਾਦਰ ਸਾਹਿਬ ਕੋਲ। ਉਹਨਾਂ ਨੇ ਗੁਰੂ ਗੋਬਿੰਦ ਦਾਸ ਨੌਜਵਾਨ ਨੂੰ ਦੇਖਿਆ ਅਤੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਹਦੀ ਸ਼ਾਦੀ ਸਾਡੀ ਬੇਟੀ ਨਾਲ ਕਰ ਦਿੱਤੀ ਜਾਏ।
ਉਹ ਮਾਤਾ ਜੀਤਾਂ ਦਾ ਪਰਿਵਾਰ ਸੀ, ਮਾਤਾ ਜੀਤ ਕੌਰ ਦਾ, ਉਹ ਆਏ ਸਨ ਲਾਹੌਰ ਤੋਂ ਵੀ ਇਹਦੀ ਸ਼ਾਦੀ ਜਿਹੜੀ ਹੈ ਬੇਟੇ ਤੁਹਾਡੇ ਬੇਟੇ ਦੀ ਸ਼ਾਦੀ ਸਾਡੀ ਬੇਟੀ ਨਾਲ ਹੋ ਜਾਵੇ ਤਾਂ ਚੰਗਾ ਹੈ। ਠੀਕ ਹੈ, ਇਹ ਦੋ ਘਟਨਾਵਾਂ ਹੋਈਆਂ। ਖੈਰ, ਚੱਕ ਨਾਨਕੀ ਵਿੱਚ ਠਹਿਰਨ ਤੋਂ ਬਾਅਦ ਕੁਝ ਦਿਨ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੁਜਰੀ, ਮਾਤਾ ਨਾਨਕੀ ਅਤੇ ਸਾਹਿਬਜ਼ਾਦਾ ਗੋਬਿੰਦ ਦਾਸ ਇਹ ਸਾਰੇ ਬਿਲਾਸਪੁਰ ਗਏ, ਨਾਲ ਕੁਝ ਸੰਗਤਾਂ ਵੀ ਸਨ, ਅਤੇ ਮਾਤਾ ਚੰਪਾ ਰਾਣੀ ਬੜੀ ਖੁਸ਼ ਹੋਈ। ਉਹਨਾਂ ਦਿਨਾਂ ਵਿੱਚ ਜਿੱਥੇ ਅੱਜ ਕੱਲ੍ਹ ਗੋਬਿੰਦ ਸਾਗਰ ਝੀਲ ਹੈ, ਹਾਂਜੀ, ਗੋਬਿੰਦ ਸਾਗਰ ਹੈ, ਇੱਥੇ ਝੀਲ ਹੋਇਆ ਕਰਦੀ ਸੀ ਛੋਟੀ ਜਿਹੀ, ਇਹਦੇ ਹੇਠਾਂ ਮਹਿਲ ਨੇ, ਮਹਿਲ ਦੇ ਨਾਲ ਝੀਲ ਹੋਇਆ ਕਰਦੀ ਸੀ ਦਰਿਆ ਦੀ, ਸਤਲੁਜ ਦੀ। ਠੀਕ ਹੈ, ਜਿੱਥੇ ਭਾਖੜਾ ਡੈਮ ਬਣਿਆ, ਜਿੱਥੇ ਭਾਖੜਾ ਡੈਮ ਹੁਣ ਬਣਿਆ, ਗੋਬਿੰਦ ਸਾਗਰ ਜਿੱਥੇ ਡੈਮ ਹੈ, ਭਾਖੜਾ ਡੈਮ ਉਹਨਾਂ ਅਤੇ ਗੋਬਿੰਦ ਸਾਗਰ ਜਿਹੜਾ ਜਿੱਥੇ ਪਾਣੀ ਰੁਕਿਆ ਹੈ, ਝੀਲ ਦਾ ਨਾਂ ਹੁਣ ਉਹ ਝੀਲ ਦਾ ਨਾਂ ਗੋਬਿੰਦ ਸਾਗਰ ਹੈ, ਉੱਥੇ ਮਹਿਲ, ਤੁਹਾਨੂੰ ਜੇ ਜਨਵਰੀ ਫਰਵਰੀ 'ਚ ਜਾਓ ਤਾਂ ਤੁਹਾਨੂੰ ਮਹਿਲ ਨਜ਼ਰ ਆ ਜਾਣਗੇ, ਪਾਣੀ ਘਟਿਆ ਹੋਵੇ, ਜਦੋਂ ਪਾਣੀ 'ਚ ਸਮਾ ਚੁੱਕੇ ਆ, ਇਹਦੇ ਨਾਲ ਹੀ ਝੀਲ ਹੋਇਆ ਕਰਦੀ ਸੀ। ਤਾਂ ਸਾਡੇ ਕੋਲ ਇਸਤਰੀ ਚਾਹੁੰਦਾ ਹੈ ਕਿ ਚੰਪਾ ਰਾਣੀ ਨੇ ਸਾਹਿਬਜ਼ਾਦਾ ਗੋਬਿੰਦ ਦਾਸ ਅਤੇ ਮਾਤਾਵਾਂ ਨੂੰ ਉਸ ਕਿਸ਼ਤੀ ਵਿੱਚ ਸੈਰ ਕਰਾਈ, ਉੱਥੇ ਕਿਸ਼ਤੀ ਚੱਲਦੀ ਹੁੰਦੀ ਸੀ। ਠੀਕ ਹੈ, ਇਹ ਬੜੀ ਹਿਸਟੋਰਿਕ ਘਟਨਾ ਹੈ, ਔਰ ਸਾਹਿਬਜ਼ਾਦਾ ਗੋਬਿੰਦ ਦਾਸ ਨੂੰ ਬਹੁਤ ਸਾਰੇ ਉਹਨਾਂ ਨੇ ਤੋਹਫੇ ਵੀ ਦਿੱਤੇ ਆ। ਠੀਕ ਹੈ, ਕੁਝ ਦਿਨ ਰਹਿਣ ਮਗਰੋਂ ਉਹ ਵਾਪਸ ਆ ਗਏ ਨੇ ਉੱਥੋਂ। ਤੋ ਇਹ ਜਿਹੜੀ ਗੱਲ ਮਾਤਾ ਜੀਤਾਂ ਦੇ ਪਿਤਾ ਕਰ ਚੁੱਕੇ ਸਨ ਵੀ ਉਹਦੀ ਸ਼ਾਦੀ ਕੀਤੀ ਜਾਏ, ਤੋ ਇਹ ਉਹਨਾਂ ਨੇ ਸਗਾਈ ਕਰਨ ਦਾ ਫੈਸਲਾ ਕਰ ਲਿਆ, ਪਰ ਇਹ ਗੱਲ ਇਸ ਤਰ੍ਹਾਂ ਦੀ 2 ਸਾਲ ਲੰਘ ਹੈ ਅਤੇ ਸ਼ਾਦੀ ਦੀ ਗੱਲ ਜਿਹੜੀ ਹੈ ਉਹ ਕਨਫਰਮ ਨਾ ਹੋ ਸਕੀ, ਕਿਉਂਕਿ ਸਗਾਈ 1673 ਵਿੱਚ ਹੋ ਚੁੱਕੀ ਸੀ ਅਤੇ ਮੈਰਿਜ ਨਹੀਂ ਹੋ ਸਕੀ। ਇਹਨਾਂ ਦਿਨਾਂ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਫਿਰ ਧਰਮ ਪ੍ਰਚਾਰ ਦੇ ਦੌਰੇ 'ਤੇ ਚਲੇ ਗਏ ਅਤੇ ਜਦੋਂ ਵਾਪਸ ਆਏ ਆ ਤਾਂ ਇੱਕ ਹੋਰ ਘਟਨਾ ਹੋਈ ਹੈ, ਉਹ ਹੈ 5 ਮਈ 1675 ਦੀ। ਠੀਕ ਹੈ, 5 ਮਈ 1675 ਦੇ ਦਿਨ ਕਸ਼ਮੀਰ ਤੋਂ 16 ਬ੍ਰਾਹਮਣਾਂ ਦਾ ਇੱਕ ਜੱਥਾ ਇੱਕ ਬੜੇ ਪ੍ਰੋਮੀਨੈਂਟ ਸਿੱਖ ਬ੍ਰਹਮਦਾਸ ਦੇ ਪੜਪੋਤੇ ਭਾਈ ਕਿਰਪਾ ਰਾਮ ਨੂੰ ਨਾਲ ਲੈ ਕੇ ਗੁਰੂ ਸਾਹਿਬ ਕੋਲ ਆਇਆ। ਹਾਂਜੀ, ਅਤੇ ਉਹ ਦਮਦਮਾ ਸਾਹਿਬ ਗੁਰਦੁਆਰਾ ਜਿੱਥੇ ਤਖਤ ਲਾਉਂਦੇ ਸੀ ਗੁਰੂ ਸਾਹਿਬ, ਤਖਤ ਦਮਦਮਾ ਸਾਹਿਬ ਵੀ ਕਹਿੰਦੇ ਉਹਨੂੰ, ਉੱਥੇ ਆ ਕੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਜ਼ ਕੀਤੀ ਹੈ ਕਿ ਕਸ਼ਮੀਰ ਦਾ ਮੁਸਲਮਾਨ ਰਾਜਾ ਜਿਹੜਾ ਹੈ, ਮੁਸਲਮਾਨ ਸੂਬੇਦਾਰ ਹੈ, ਉਹ ਸਾਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ, ਸਾਡੀ ਮਦਦ ਕਰੋ। ਤਾਂ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਤਾਂ ਵਿਚਾਰ ਕਰਦੇ ਰਹੇ, ਕਿਉਂਕਿ ਔਰੰਗਜ਼ੇਬ ਨੂੰ ਮਿਲ ਚੁੱਕੇ ਸਨ, ਉਹਦਾ ਸੁਭਾਅ ਜਾਣਦੇ ਸਨ। ਹਾਂਜੀ, ਅਤੇ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਤਾਂ ਚੁੱਪ ਰਹੇ ਅਤੇ ਫਿਰ ਬ੍ਰਾਹਮਣ ਕਹਿਣ ਲੱਗੇ, ਗੁਰੂ ਸਾਹਿਬ ਸਾਨੂੰ ਸਿਰਫ ਗੁਰੂ ਨਾਨਕ ਦੇ ਦਰ ਤੋਂ ਆਸ ਹੈ। ਇੱਥੇ ਤੁਹਾਡੀ ਗੱਲ 'ਚੋਂ ਗੱਲ ਹੈ ਵੀ ਉਸ ਵੇਲੇ ਪਹਾੜੀ ਰਾਜੇ ਵੀ ਸੀਗੇ ਅਤੇ ਇੱਧਰ ਰਾਜਪੂਤਾਨੇ 'ਚ ਮਰਾਠੇ ਵੀ ਸੀਗੇ ਦੱਖਣ ਦੇ ਵਿੱਚ, ਅਤੇ ਉਹ ਫਿਰ ਵੀ ਜਿਹੜੇ ਪੰਡਿਤ ਸੀਗੇ ਕਸ਼ਮੀਰ ਵਾਲੇ ਇਹ ਇੱਥੇ ਹੀ ਪਹੁੰਚੇ ਅਨੰਦਪੁਰ ਸਾਹਿਬ, ਚੱਕ ਨਾਨਕੀ ਕਹਿ ਲਈਏ ਆਪਾਂ। ਤਾਂ ਇੱਕ ਤਾਂ ਇਹਦਾ ਕਾਰਨ ਇਹ ਆ ਵੀ ਕਿਰਪਾ ਰਾਮ ਜੀ ਨੂੰ ਲੈ ਕੇ ਆਏ, ਉਹ ਤੁਹਾਨੂੰ ਹੋਰ ਵੀ ਕੋਈ ਕਾਰਨ ਨਜ਼ਰ ਆਉਂਦੇ ਇਹਦੇ ਪਿੱਛੇ? ਦੇਖੋ, ਉਹਨਾਂ ਨੇ ਬ੍ਰਾਹਮਣਾਂ ਨੇ ਦੱਸਿਆ ਆ ਕੇ ਕਸ਼ਮੀਰੀ ਪੰਡਤਾਂ ਨੇ ਕਿ ਅਸੀਂ ਪਹਾੜੀ ਰਾਜਿਆਂ ਨੂੰ ਮਿਲ ਲਿਆ। ਠੀਕ ਹੈ, ਅਸੀਂ ਜੈਸੂ ਮਿਰਜ਼ਾ ਨੂੰ ਵੀ ਮਿਲ ਲਿਆ। ਠੀਕ ਹੈ, ਅਸੀਂ ਜੋਧਪੁਰ ਦੇ ਰਾਜੇ ਨੂੰ, ਰਾਜਸਥਾਨ ਦੇ ਰਾਜਿਆਂ ਨੂੰ ਵੀ ਮਿਲ ਚੁੱਕੇ ਹਾਂ, ਹੋਰ ਤਾਂ ਹੋਰ ਅਸੀਂ ਮੱਠਾਂ 'ਤੇ ਵੀ ਹੋ ਆਏ ਹਾਂ, ਜਿਹੜੇ 4 ਧਾਮ ਨੇ ਉਹਨਾਂ ਦੇ ਮੁਖੀਆਂ ਨੂੰ ਵੀ ਮਿਲਣਾ ਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਠੀਕ ਹੈ, ਅਸੀਂ ਹੁਣ ਗੁਰੂ ਨਾਨਕ ਦੇ ਦਰ 'ਤੇ ਆਏ ਹਾਂ ਅਤੇ ਸਾਨੂੰ ਪਤਾ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਸੋਚਣ ਲੱਗ ਪਏ ਕਿ ਜੇ ਇਹਨਾਂ ਦੀ ਗੱਲ ਔਰੰਗਜ਼ੇਬ ਤੱਕ ਪਹੁੰਚਾਉਣੀ ਹੈ ਤਾਂ ਫਿਰ ਸ਼ਹੀਦੀ ਦੇਣੀ ਪਏ। ਇਹ ਕਿਉਂਕਿ ਜਦੋਂ ਉਹਨਾਂ ਨੇ ਕਹਿਤਾ ਵੀ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ ਤਾਂ ਉਹਨਾਂ ਨੂੰ ਬਚਨ ਕਰਨਾ ਪੈਣਾ ਸੀ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤਾ। ਪੁਰਾਤਨ ਲਿਖਤਾਂ 'ਚ ਮਿਲਦਾ, ਬਾਂਹ ਹਮਾਰੀ ਪਕੜ ਗਏ ਹਰ ਗੋਬਿੰਦ ਕੇ ਚੰਦ। ਹਾਂਜੀ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤਾ ਵੀ ਜਾਓ ਆਪਣੇ ਗਵਰਨਰ ਨੂੰ ਕਹਿ ਦਿਓ ਬਈ ਜੇ ਸਾਡਾ ਗੁਰੂ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਏ ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਠੀਕ ਹੈ, ਉਹ ਚਲੇ ਗਏ। ਹਾਂਜੀ, ਗਵਰਨਰ ਵਾਸਤੇ ਬੜੀ ਖੁਸ਼ੀ ਦੀ ਖਬਰ ਸੀ ਵੀ ਇੱਕ ਬੰਦੇ ਨੂੰ ਮੁਸਲਮਾਨ ਬਣਾ ਲਓ ਅਤੇ ਲੱਖਾਂ ਕਸ਼ਮੀਰੀ ਬ੍ਰਾਹਮਣ ਮੁਸਲਮਾਨ ਬਣ ਜਾਣਗੇ। ਹਾਂਜੀ, ਇਹ ਬੜੀ ਖੁਸ਼ੀ ਦੀ ਖਬਰ ਸੀ। ਜਦੋਂ ਇਹ ਖਬਰ ਉੱਥੇ ਪਹੁੰਚੀ, ਔਰੰਗਜ਼ੇਬ ਉਸ ਵੇਲੇ ਹਸਨ ਅਬਦਾਲ ਵਿੱਚ ਬੈਠਾ ਹੋਇਆ ਸੀਗਾ। ਠੀਕ, ਕਿਉਂਕਿ ਅਫਗਾਨਾਂ ਨੇ ਬਗਾਵਤ ਕੀਤੀ ਸੀ ਅਤੇ ਔਰੰਗਜ਼ੇਬ ਉਹਨਾਂ ਦੀ ਬਗਾਵਤ ਦਵਾਉਣ ਵਾਲੀ ਜਿਹੜੀ ਲਹਿਰ ਸੀ, ਮੁਹਿੰਮ ਸੀ, ਉਹਦੀ ਅਗਵਾਈ ਕਰ ਰਿਹਾ ਸੀ ਅਤੇ ਆਪ ਉਹ ਸੇਫ ਜਗ੍ਹਾ ਹਸਨ ਅਬਦਾਲ ਬੈਠਾ ਸੀ। ਠੀਕ ਹੈ, ਇੱਧਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਇਹ ਪੈਗਾਮ ਸੀਗਾ ਸਾਰੇ ਪਾਸੇ ਫੈਲ ਗਿਆ ਵੀ ਗੁਰੂ ਨੇ ਕਿਹਾ ਵੀ ਮੈਨੂੰ ਮੁਸਲਮਾਨ ਬਣਾ ਲਓ ਅਤੇ ਸਾਰੇ ਮੁਸਲਮਾਨ ਬਣ ਜਾਣਗੇ। ਹਾਂਜੀ, ਇਹ ਗੱਲ ਸਰਹੰਦ ਵੀ ਪਤਾ ਲੱਗੀ।
ਜਦੋਂ ਸਰਹੰਦ ਪਤਾ ਲੱਗੀ ਤਾਂ ਸਰਹੰਦ ਦੇ ਨਵਾਬ ਨੇ, ਵਜ਼ੀਰ ਖਾਨ ਨਹੀਂ ਸੀ ਅਜੇ ਆਇਆ, ਠੀਕ ਹੈ, ਸਰਹੰਦ ਦੇ ਨਵਾਬ ਨੇ ਰੋਪੜ ਦੇ ਥਾਣੇਦਾਰ ਨੂੰ ਕਿਹਾ ਵੀ ਜਾ ਪਕੜ ਕੇ ਲੈ ਆ ਉਹਨਾਂ ਨੂੰ, ਅਸੀਂ ਮੁਸਲਮਾਨ ਬਣਾਉਂਦੇ ਹਾਂ। ਠੀਕ ਹੈ। ਖੈਰ ਉੱਧਰ ਗੁਰੂ ਤੇਗ ਬਹਾਦਰ ਸਾਹਿਬ ਨੇ ਫੈਸਲਾ ਕਰ ਲਿਆ ਕਿ ਗੁਰੂ ਗੋਬਿੰਦ ਸਿੰਘ ਨੂੰ ਗੱਦੀ ਦੇ ਦਿੱਤੀ, ਗੋਬਿੰਦ ਦਾਸ ਨੂੰ ਗੱਦੀ ਦੇ ਦਿੱਤੀ। ਇਹ ਗੱਲ 8 ਜੁਲਾਈ 1675 ਦੀ ਹੈ। ਠੀਕ ਹੈ। ਗੁਰਗੱਦੀ ਇਸ ਤਰ੍ਹਾਂ ਦਿੱਤੀ ਵੀ ਮੇਰੇ ਤੋਂ ਬਾਅਦ ਗੁਰਗੱਦੀ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਹੋਵੇਗੀ, ਗੋਬਿੰਦ ਦਾਸ ਕੋਲ ਹੋਵੇਗੀ। ਹਾਂਜੀ। ਗੋਬਿੰਦ ਰਾਏ ਜੀ ਕਿੰਨਾ ਸਮਾਂ ਆਪਣੇ ਪਿਤਾ ਜੀ ਤੋਂ ਪਹਿਲਾਂ ਵੀ ਅਲੱਗ ਰਹੇ, ਕਿਉਂਕਿ ਗੁਰੂ ਜੀ ਪ੍ਰਚਾਰ ਦੌਰਿਆਂ 'ਤੇ ਰਹੇ, ਫਿਰ ਜਦੋਂ ਆ ਕੇ ਰਹਿਣ ਲੱਗੇ, ਫਿਰ ਉਹਨਾਂ ਨੂੰ ਪਤਾ ਵੀ ਸੀਸ ਦੇਣ ਚੱਲੇ ਹੁਣ, ਇਹਨਾਂ ਨੇ ਵਾਪਸ ਨਹੀਂ ਆਉਣਾ। ਹਾਂਜੀ। ਅਤੇ ਜਾ ਰਹੇ ਵੇਖੋ ਕਿਸ ਤਰ੍ਹਾਂ ਦਾ ਹਾਲਾਤ ਹੋਣਗੇ ਉਦੋਂ, ਕਿਸ ਤਰ੍ਹਾਂ ਦੇ। ਹਾਂਜੀ। ਸਾਰੇ ਪਰਿਵਾਰ ਨੇ ਵਿਦਾ ਕੀਤਾ ਹੋਊਗਾ, ਪਤਾ ਹੀ ਆ ਵੀ ਸ਼ਹੀਦੀ ਦੇਣ ਚੱਲੇ ਨੇ। ਹਾਂਜੀ। ਅਤੇ ਉਸ ਤਰ੍ਹਾਂ ਹੋਰ ਸਿੱਖਾਂ ਦੀ ਜਾਂ ਹੋਰ ਪਰਿਵਾਰ ਦੀ ਕੋਈ ਪ੍ਰਤੀਕਿਰਿਆ ਉਸ ਵੇਲੇ ਦੀ ਆਪਾਂ ਨੂੰ ਮਿਲਦੀ ਕਿਤੇ? ਜਦੋਂ ਕਸ਼ਮੀਰੀ ਬ੍ਰਾਹਮਣ 5 ਮਈ ਨੂੰ ਹੋ ਕੇ ਗਏ ਨੇ, ਹਾਂਜੀ, ਅਤੇ ਗੁਰੂ ਸਾਹਿਬ ਨੇ ਸਿੱਖਾਂ ਦਾ ਇਕੱਠ ਬੁਲਾਇਆ, ਹਾਂਜੀ, ਇਸ ਦੇ ਦੌਰਾਨ ਇਕੱਠ ਬੁਲਾਇਆ, ਉਹਦੇ ਵਿੱਚ ਸਾਰੀ ਗੱਲ ਵਿਚਾਰੀ ਹੈ। ਹਾਂਜੀ। ਅਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਐਲਾਨ ਕੀਤਾ ਵੀ ਮੈਨੂੰ ਤਾਂ ਇਹ ਹੁਣ ਸ਼ਹੀਦੀ ਦੇਣੀ ਪੈਣੀ ਹੈ। ਹਾਂਜੀ। ਤਾਂ ਇਸ ਸਾਰੇ ਦੌਰਾਨ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਾ ਸੀ ਜਿਹਦੇ ਵਿੱਚ ਸਾਰੇ ਇਹ ਮਹਿਸੂਸ ਕਰਦੇ ਸਨ ਵੀ ਇਸ ਹਾਲਾਤ ਨੂੰ ਸਾਨੂੰ ਕਬੂਲ ਕਰ ਲੈਣਾ ਚਾਹੀਦਾ ਵੀ ਅਕਾਲ ਪੁਰਖ ਦਾ ਪਾਣਾ ਹੈ। ਹਾਂਜੀ। ਅਤੇ ਅਕਾਲ ਪੁਰਖ ਦੇ ਪਾਣੇ ਨੂੰ ਸਾਰੇ ਹੀ ਕਬੂਲ ਕਰਦੇ ਨੇ। 12 ਜੁਲਾਈ ਨੂੰ ਗੁਰੂ ਤੇਗ ਬਹਾਦਰ ਸਾਹਿਬ ਉੱਥੋਂ ਤੁਰ ਪਏ ਨੇ ਕੀਰਤ ਚੱਕ ਨਾਨਕੀ ਤੋਂ। ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲਾ ਪੜਾਅ ਜਿਹੜਾ ਮਲਕਪੁਰ ਰੰਗੜਾ ਸੀ, ਉਹਨਾਂ ਦੇ ਨਾਲ 3 ਸਿੱਖ ਹੋਰ ਵੀ ਸਨ, ਠੀਕ, ਭਾਈ ਦਿਆਲ ਦਾਸ, ਭਾਈ ਮਤੀ ਦਾਸ ਅਤੇ ਭਾਈ ਸਤੀ ਦਾਸ। ਹਾਂਜੀ। ਮਲਕਪੁਰ ਰੰਗੜਾ ਜਿਹਨੂੰ ਅੱਜ ਕੱਲ੍ਹ ਖਾਲੀ ਮਲਕਪੁਰ ਕਹਿੰਦੇ ਨੇ, ਇੱਥੇ ਭਾਈ ਨਿਗਾਹਿਆ ਦਾ ਘਰ ਸੀ, ਠੀਕ, ਗੁਰਸਿੱਖੀ ਵਿੱਚ ਉਹਦਾ ਬੜਾ ਨਾਂ ਸੀ, ਆਏ ਗਏ ਦੀ ਸੇਵਾ ਕਰਦਾ ਸੀਗਾ। ਮਲਕਪੁਰ ਰੰਗੜਾ 'ਚ ਭਾਈ ਨਿਗਾਹਿਆ ਦੇ ਘਰ ਠਹਿਰੇ ਆ, ਅਤੇ ਤੜਕੇ ਵੇਲੇ ਇਸ਼ਨਾਨ ਕਰਨ ਵੇਲੇ ਇਹਨਾਂ ਦੇ ਸਾਥੀ ਭਾਈ ਸਤੀ ਦਾਸ ਦਾ ਖੂਹ 'ਤੇ ਪੈਰ 'ਤੇ ਲੱਗਿਆ ਅਤੇ ਉਹ ਡਿੱਗ ਪਿਆ ਖੂਹ 'ਚ। ਅੱਛਾ। ਬੜੀ ਆਵਾਜ਼ ਆਈ, ਸਾਰੇ ਲੋਕ ਇਕੱਠੇ ਹੋ ਗਏ। ਹਾਂਜੀ। ਉੱਧਰੋਂ ਜਿੱਦਾਂ ਰੋਪੜ ਦੇ ਥਾਣੇਦਾਰ ਨੂੰ ਭੇਜਤਾ ਸੀ ਗ੍ਰਿਫਤਾਰ ਕਰਨ ਲਈ, ਉਹ ਚੱਕ ਨਾਨਕੀ ਪਹੁੰਚਿਆ ਹੋਇਆ ਸੀਗਾ। ਹਾਂਜੀ। ਗੁਰੂ ਤੇਗ ਬਹਾਦਰ ਸਾਹਿਬ ਚੱਲ ਪਏ ਸੀਗੇ, ਉਹਨੂੰ ਪਤਾ ਲੱਗਾ ਵੀ ਉਹ ਚਲੇ ਗਏ। ਉਹ ਜਦੋਂ ਵਾਪਸ ਆਇਆ ਤਾਂ ਉਹਨੂੰ ਪਤਾ ਲੱਗ ਗਿਆ ਅਤੇ ਉਹਨੇ ਉੱਥੋਂ ਨੂੰ ਗੁਰੂ ਸਭ ਨੂੰ 3 ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ, ਠੀਕ ਹੈ, ਉਹ ਚੋਂ ਕੱਢ ਚੁੱਕੇ ਸਨ। ਉਸ ਤੋਂ ਜਾ ਕੇ ਉਹਨਾਂ ਨੂੰ ਬੱਸੀ ਪਠਾਣਾ ਸਰਹੰਦ ਦੇ ਸੂਬੇਦਾਰ ਕੋਲ ਪੇਸ਼ ਕੀਤਾ। ਉਹਨੇ ਕਿਹਾ ਵੀ ਮੈਂ ਔਰੰਗਜ਼ੇਬ ਦਾ ਹੁਕਮ ਮੰਗਵਾਵਾਂਗਾ। ਉਹਨਾਂ ਚੇਲਿਆਂ ਨੂੰ ਗ੍ਰਿਫਤਾਰ ਕਰਕੇ ਬੱਸੀ ਪਠਾਣਾ ਦੇ ਕਿਲ੍ਹੇ ਵਿੱਚ ਬੰਦ ਕਰਤਾ, ਜਿਹੜਾ ਕਿ ਅੱਜ ਖਸਤਾ ਹਾਲਤ ਵਿੱਚ ਹੈ। ਉੱਥੇ ਗੁਰੂ ਤੇਗ ਬਹਾਦਰ ਸਾਹਿਬ 3.5 ਮਹੀਨੇ ਰਹੇ ਆ। ਇਹਦੇ 'ਚ ਔਰੰਗਜ਼ੇਬ ਨਾਲ ਵਾਰਤਾਲਾਪ ਮੈਸੇਜ ਹੋ ਚੁੱਕਾ ਸੀ ਅਤੇ ਔਰੰਗਜ਼ੇਬ ਨੇ ਪੈਗਾਮ ਭੇਜ ਦਿੱਤਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿੰਜਰੇ ਵਿੱਚ ਬੰਦ ਕਰਕੇ ਦਿੱਲੀ ਲੈ ਜਾਓ ਅਤੇ ਮੈਂ ਵੀ ਆ ਰਿਹਾ ਹਾਂ, ਠੀਕ ਹੈ। ਪਰ ਹਾਲਾਤ ਐਸੇ ਬਣੇ ਕਿ ਉਹ ਉੱਥੋਂ ਚੱਲ ਨਾ ਸਕਿਆ। ਪਰ ਜਦੋਂ ਚੱਲ ਨਾ ਸਕਿਆ, ਦੇਰ ਹੋ ਗਈ, ਤਾਂ ਉਹਨੇ ਉੱਥੇ ਪਿੱਛੇ ਹੁਕਮ ਭੇਜਤਾ ਵੀ ਜੇ ਉਹ ਮੁਸਲਮਾਨ ਬਣ ਜਾਂਦਾ ਠੀਕ ਹੈ, ਨਹੀਂ ਤਾਂ ਉਹਨਾਂ ਨੂੰ ਕਤਲ ਕਰ ਦਿੱਤਾ ਜਾਵੇ ਫਤਵਾ ਦੇ ਕੇ। ਤੋ ਗੁਰੂ ਤੇਗ ਬਹਾਦਰ ਸਾਹਿਬ ਤਕਰੀਬਨ 4 ਜਾਂ 5 ਨਵੰਬਰ ਨੂੰ ਉੱਥੇ ਦਿੱਲੀ ਪਹੁੰਚਾਏ ਗਏ ਆ। ਹਾਂਜੀ। ਜਦੋਂ ਪਹੁੰਚਾਏ ਗਏ ਆ ਅਤੇ ਉੱਧਰੋਂ ਸੁਨੇਹਾ ਆ ਚੁੱਕਾ ਸੀ ਅਤੇ ਕੁਝ ਦਿਨ ਉਹਨਾਂ ਨੂੰ ਟੋਰਚਰ ਕੀਤਾ ਗਿਆ, ਬਹੁਤ ਤਸੀਹੇ ਦਿੱਤੇ ਗਏ ਅਤੇ ਅਖੀਰ ਜਦੋਂ 11 ਨਵੰਬਰ ਦਾ ਦਿਨ ਆਇਆ, 10 ਨਵੰਬਰ ਨੂੰ ਉਹਨਾਂ ਨੇ ਕਾਜ਼ੀ ਨੇ ਫਤਵਾ ਦੇ ਦਿੱਤਾ ਵੀ ਇਹ ਮੁਸਲਮਾਨ ਨਹੀਂ ਬਣਦੇ ਅਤੇ ਇਹਨਾਂ ਨੂੰ ਕਤਲ ਕਰ ਦਿੱਤਾ ਜਾਵੇ। ਸ਼ਰਤਾਂ 3 ਰੱਖੀਆਂ ਸੀ, ਜਾਂ ਮੁਸਲਮਾਨ ਬਣ ਜਾਓ, ਜਾਂ ਕੋਈ ਕਰਾਮਾਤ ਦਿਖਾਓ, ਜਾਂ ਮਰਨ ਲਈ ਤਿਆਰ ਹੋ ਜਾਓ। ਹਾਂਜੀ। ਤੋ ਮੁਸਲਮਾਨ ਬਣਨ ਦਾ ਤਾਂ ਸਵਾਲ ਹੀ ਨਹੀਂ ਸੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਕਰਾਮਾਤ ਕਹਿਰ ਦਾ ਨਾਂ ਹੈ, ਅਕਾਲ ਪੁਰਖ ਹੀ ਕਰਾਮਾਤ ਹੈ ਅਤੇ ਜੇਕਰ ਮਰਨ ਦੀ ਗੱਲ ਹੈ ਅਤੇ ਜੇ ਅਕਾਲ ਪੁਰਖ ਦਾ ਪਾਣਾ ਹੈ ਤਾਂ ਤੁਰਨਾ ਹੀ ਪੈਣਾ ਹੈ। ਤੋ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਪਹਿਲਾਂ ਭਾਈ ਦਿਆਲ ਦਾਸ ਨੂੰ ਦੇਗ ਛੁਬਾਲ ਕੇ ਸ਼ਹੀਦ ਕੀਤਾ ਗਿਆ। ਹਾਂਜੀ। ਇਹੀ ਸ਼ਰਤਾਂ ਉਹਨਾਂ ਦੇ ਸਾਹਮਣੇ ਰੱਖੀਆਂ ਗਈਆਂ ਹੋਣਗੀਆਂ, ਸ਼ਰਤਾਂ ਰੱਖੀਆਂ ਗਈਆਂ, ਨਾਲੇ ਇਹਦਾ ਮਤਲਬ ਸੀ ਵੀ ਇੱਕ ਨੂੰ ਸ਼ਹੀਦ ਕਰਨ ਤੋਂ ਬਾਅਦ ਬਾਕੀ ਦੇ ਸਾਰੇ ਅਤੇ ਗੁਰੂ ਸਾਹਿਬ ਆਪ ਦਹਿਲ ਜਾਣਗੇ ਬਈ ਮੈਨੂੰ ਆ ਅੰਤ ਨਜ਼ਰ ਆ ਰਿਹਾ ਹੈ। ਬਿਲਕੁਲ। ਦਿਆਲ ਦਾਸ ਤੋਂ ਬਾਅਦ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਦਿੱਤਾ ਗਿਆ, ਆਰੇ 2 ਲੱਕੜਾਂ 'ਚ ਬੰਨ੍ਹ ਕੇ। ਭਾਈ ਸਤੀ ਦਾਸ ਨੂੰ ਰੂਹ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ ਵੀ ਇਹਨਾਂ ਤਿੰਨਾਂ ਨੂੰ ਵੇਖ ਕੇ ਗੁਰੂ ਸਾਹਿਬ ਦਹਿਲ ਜਾਣਗੇ, ਡਰ ਜਾਣਗੇ ਅਤੇ ਮੁਸਲਮਾਨ ਬਣ ਜਾਣਗੇ। ਹਾਂਜੀ। ਪਰ ਜਦੋਂ ਇਹ ਨਾ ਹੋਇਆ ਅਤੇ ਅਖੀਰ ਜੱਲਾਦ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੀ ਧੜ ਤੋਂ ਜੁਦਾ ਕਰ ਦਿੱਤਾ। ਇਸ ਤੋਂ ਬਾਅਦ ਦੀ ਘਟਨਾ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਭਾਈ ਜੈਤਾ, ਭਾਈ ਜੀਵਨ ਸਿੰਘ ਜਿਹਨੂੰ ਬਾਅਦ 'ਚ ਖੰਡੇ ਦੀ ਪੌਲ ਲੈਣ ਤੋਂ ਨਾਂ ਦਿੱਤਾ ਗਿਆ, ਭਾਈ ਜੈਤਾ, ਭਾਈ ਆਗਿਆ ਦਾ ਪੁੱਤਰ ਅਤੇ 2 ਉਹਦੇ ਹੋਰ ਸਾਥੀ ਜਿਹੜੇ ਸਨ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਰਾਤੋਂ ਰਾਤ ਹਨੇਰੀ ਰਾਤ ਚੁੱਕ ਕੇ ਲੈ ਗਏ ਅਤੇ ਭਾਈ ਲੱਖੀ ਰਾਏ ਬੰਜਾਰਾ ਅਤੇ ਉਹਦੇ ਪੁੱਤਰ ਹੇਮਾ ਹਾੜੀ
ਜਿਹੜੇ ਨੇ ਉਹ ਗੁਰੂ ਸਾਹਿਬ ਦਾ ਤੜ ਲੈ ਗਏ ਅਤੇ ਉਹਨਾਂ ਨੇ ਰਕਾਬਗੰਜ ਗੁਰਦੁਆਰੇ 'ਚ ਸੰਸਕਾਰ ਕਰ ਦਿੱਤਾ। ਇੱਧਰ ਭਾਈ ਜੈਤਾ ਜਿਹੜਾ ਗੁਰੂ ਆਪਣੇ ਸਾਥੀਆਂ ਨਾਲ ਗੁਰੂ ਸਾਹਿਬ ਦਾ ਸੀਸ ਲੈ ਕੇ ਕੀਰਤਪੁਰ ਸਾਹਿਬ ਅਤੇ ਫਿਰ ਅਨੰਦਪੁਰ ਸਾਹਿਬ ਪਹੁੰਚਿਆ, ਚੱਕ ਨਾਨਕੀ ਪਹੁੰਚਿਆ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਸੀਸ ਦਾ। ਉਹ ਸੀਸਗੰਜ ਥਾਂ ਗੁਰਦੁਆਰਾ ਬਣਿਆ। ਇੱਥੇ ਰਕਾਬਗੰਜ ਗੁਰਦੁਆਰਾ ਹੈ, ਉੱਥੇ ਸੀਸਗੰਜ ਹੈ। ਜਿੱਥੇ ਸ਼ਹੀਦ ਕੀਤਾ ਗਿਆ ਸੀ ਉੱਥੇ ਸੀਸਗੰਜ ਗੁਰਦੁਆਰਾ ਬਣਿਆ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਇੱਕ ਧਰਮ ਦੀ ਆਜ਼ਾਦੀ ਵਾਸਤੇ ਸ਼ਹੀਦੀ ਦੇ ਕੇ ਇੱਕ ਕਮਾਲ ਦੀ ਮਿਸਾਲ ਪੈਦਾ ਕਰ ਗਏ, ਜਿਹੜੀ ਕਿ ਦੁਨੀਆ ਦੀ ਹਿਸਟਰੀ 'ਚ ਕਿਸੇ ਹੋਰ ਥਾਂ 'ਤੇ ਨਹੀਂ ਮਿਲਦੀ। ਜੀ, ਇੱਕ ਆਮ ਤੌਰ 'ਤੇ ਸਵਾਲ ਉਠਾਇਆ ਜਾਂਦਾ, ਗੁਰੂ ਨਾਨਕ ਸਾਹਿਬ ਜੀ ਨੇ ਜੰਝੂ ਜਾਂ ਜਨੇਊ ਪਹਿਨਣ ਤੋਂ ਇਨਕਾਰ ਕੀਤਾ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਆਖਿਆ ਜਾਂਦਾ ਇਹਨਾਂ ਨੇ ਤਿਲਕ ਜੰਝੂ ਦੀ ਰਾਖੀ ਲਈ ਆਪਣਾ ਸੀਸ ਦਿੱਤਾ। ਦਰਅਸਲ ਗੱਲ ਇਹ, ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜੰਝੂ ਦੀ ਰਾਖੀ ਵਾਸਤੇ ਸੀਸ ਨਹੀਂ ਦਿੱਤਾ। ਹਾਂਜੀ, ਗੁਰੂ ਤੇਗ ਬਹਾਦਰ ਸਾਹਿਬ ਨੇ ਧਾਰਮਿਕ ਆਜ਼ਾਦੀ ਵਾਸਤੇ ਸੀਸ ਦਿੱਤਾ। ਬਿਲਕੁਲ, ਉਹ ਆਜ਼ਾਦੀ ਮੁਸਲਮਾਨ ਨੂੰ ਖਤਰਾ ਹੁੰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਮੁਸਲਮਾਨਾਂ ਵਾਸਤੇ ਵੀ ਸ਼ਹੀਦੀ ਦੇ ਦੇਣੀ ਸੀ। ਹਾਂਜੀ, ਕਿਤੇ ਇਸਾਈਆਂ ਵਾਸਤੇ ਹੁੰਦਾ ਤਾਂ ਉਹਨਾਂ ਵਾਸਤੇ ਸ਼ਹੀਦੀ ਦੇ ਦੇਣੀ ਸੀ। ਦੁਨੀਆ ਭਰ ਵਿੱਚ ਸਾਰੇ ਲੋਕਾਂ ਨੂੰ ਧਾਰਮਿਕ ਆਜ਼ਾਦੀ ਦਾ ਹੱਕ ਦਿਵਾਉਣ ਵਾਸਤੇ ਉਹਨਾਂ ਨੇ ਸ਼ਹੀਦੀ ਦਿੱਤੀ ਹੈ, ਨਾ ਕਿ ਤਿਲਕ ਜੰਝੂ ਵਾਸਤੇ। ਇਹ ਤਾਂ ਇਹਨਾਂ ਲਿਖਾਰੀਆਂ ਨੇ ਆਪਣੀ ਮਰਜ਼ੀ ਨਾਲ ਇਹ ਗੱਲ ਕਹਿ ਰਹੀ ਹੈ, ਉਹਨਾਂ ਕਿਸੇ ਤਿਲਕ ਜੰਝੂ ਦੀ ਰਾਖੀ ਨਹੀਂ ਕੀਤੀ। ਉਹਨਾਂ ਦੁਨੀਆ ਭਰ ਦੇ ਲੋਕਾਂ ਨੂੰ ਧਾਰਮਿਕ ਆਜ਼ਾਦੀ ਦਾ ਹੱਕ ਦੇਣ ਵਾਸਤੇ ਸ਼ਹੀਦੀ ਦਿੱਤੀ ਹੈ। ਔਰ ਦੁਨੀਆ ਦੀ ਰੱਖਿਆ ਲਈ, ਬਿਲਕੁਲ, ਦੁਨੀਆ ਵਿੱਚ ਧਾਰਮਿਕ ਔਰ ਇਨਸਾਨੀ ਹੱਕਾਂ ਵਾਸਤੇ ਪਹਿਲੀ ਸ਼ਹੀਦੀ ਜਿਹੜੀ ਹੈ ਆਪ ਜਾ ਕੇ ਦੇਣ ਵਾਲੀ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ। ਸੋ ਇਹ ਲਾਸਾਨੀ ਸ਼ਹੀਦੀ ਹੈ ਜਿਸ ਦੀ ਦੁਨੀਆ ਵਿੱਚ ਕੋਈ ਮਿਸਾਲ ਨਹੀਂ। ਬੰਦਾ ਤਾਂ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਦੁਨੀਆ ਭਰ ਵਿੱਚ ਧਾਰਮਿਕ ਆਜ਼ਾਦੀ ਦੇ ਦਿਨ ਦੇ ਤੌਰ 'ਤੇ ਮਨਾਇਆ ਜਾਏ ਜਾਂ ਇਨਸਾਨੀ ਹਕੂਕ ਮਨੁੱਖੀ ਹੱਕਾਂ ਦੇ ਦਿਨ ਦੇ ਤੌਰ 'ਤੇ ਮਨਾਇਆ ਜਾਵੇ। ਇਹ ਅਕਿਰਤ ਕਰਨ ਲੋਕ ਪਰ ਇਸ ਗੱਲ ਨੂੰ ਯਾਦ ਨਹੀਂ ਕਰਦੇ। ਬਿਲਕੁਲ, ਤਾਂ ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੈ, ਉਹਨਾਂ ਦੇ ਨਾਲ ਦੇ ਸਿੱਖਾਂ ਦੀ ਸ਼ਹੀਦੀ ਹੈ, ਉਹ ਦੁਨੀਆ ਦੇ ਇਤਿਹਾਸ ਵਿੱਚ ਇੱਕ ਅਹਿਮ ਸਥਾਨ ਰੱਖਦੀ ਹੈ। ਅਤੇ ਇਹਨਾਂ ਸ਼ਹੀਦੀਆਂ ਨੇ ਸਿੱਖੀ ਦੇ ਵਿੱਚ ਇੱਕ ਨਿਰਣਾਇਕ ਫੈਸਲੇ ਦੀ ਘੜੀ ਜਿਹੜੀ ਉਹ ਪੈਦਾ ਕੀਤੀ ਅਤੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਨਿਰਣਾਇਕ ਮੋੜ ਦਿੱਤਾ ਸਿੱਖ ਇਤਿਹਾਸ ਨੂੰ। ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ ਅਗਲੇ ਭਾਗ ਦੇ ਵਿੱਚ, ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਬਾਰੇ ਵਿਚਾਰ ਕਰਾਂਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਜੋ ਆਪਾਂ ਮੁੱਖ ਵਿਚਾਰ ਕਰ ਰਹੇ ਸਾਂ, ਉਹਨਾਂ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਸੋ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਜੈ।